सफल बंदे जेड़े देश काम कम आ जांदे मरते नहीं मरते नहीं मरते नहीं ओ जागते अमर रहिंदे मर के जीवन दी जाच सिखा जांदे रहे बलदा जगा तेल दी खून ओ पा जांदे किसे भी तूफान तो बुझदी नहीं जेड़ी जोत शहीद जगा जांदे तने क्या गर्व दीजे जाम गुरु होए वल लख बाहे क्या कीजे ज्ञान अर ध्यान अनन पर जाम गुरु होए वाल शब्द साखी सो सच कर जो गुरु नाम जो गुरु नाम रिद में तरे सो जन्म मरण दुनिया का इतिहास कदे ना दुनिया का इतिहास कदे ना भुलेगा कुर्बानी नू देश धर्म ते कौम रही जो वार गए जिंदगानी नू दुनिया का इतिहास कदे ना
नाल जंडां दे बन के सड़ना, नाल जंडां दे बन के सड़ना, ननकाना भी याद रखू। ज्योंदे जी पठियां विच सड़ना, ज्योंदे जी पठियां विच सड़ना, ननकाना भी याद रखू। चरखड़ी चढ़ के दसिया सानू, चरखड़ी चढ़ के दसिया सानू, भुल जू दुनिया फानी नू, भुल जू दुनिया फानी नू, देश धर्म ते काम लई जो वार गए जिंदगानी नू, दुनिया दा इतिहास कदे ना। ਬੱਬਰਾਂ ਨੇ ਗਦਾਰ ਸੋਧਣ ਦਾ ਪੱਕਾ ਨਿਸ਼ਚਾ ਧਾਰ ਲਿਆ। ਚੋਲੀ ਚੁੱਕ ਜੋ ਕਰਨ ਗਦਾਰੀ, ਚੋਲੀ ਚੁੱਕ ਜੋ ਕਰਨ ਗਦਾਰੀ, ਉਹਨਾਂ ਤਾਈ ਮਾਰ ਲਿਆ। ਜਿਸ ਦੇ ਕੰਮ ਜੋ ਆ ਨੀ ਸਕਦੀ, ਦੇਸ਼ ਦੇ ਕੰਮ ਜੋ ਆ ਨੀ ਸਕਦੀ, ਤ੍ਰਿਗ ਹੈ ਉਸ ਜਵਾਨੀ ਨੂੰ, ਤ੍ਰਿਗ ਹੈ ਉਸ ਜਵਾਨੀ ਨੂੰ, ਦੇਸ਼ ਧਰਮ ਤੇ ਕੌਮ ਲਈ ਜੋ ਵਾਰ ਗਏ ਜਿੰਦਗਾਨੀ ਨੂੰ, ਦੁਨੀਆਂ ਦਾ ਇਤਿਹਾਸ ਕਦੇ ਨਾ। ਵਾਲੇ ਬਾਗ ਦਾ ਬਦਲਾ, ਜਲਿਆਂ ਵਾਲੇ ਬਾਗ ਦਾ ਬਦਲਾ, ਊਧਮ ਸਿੰਘ ਚੁਕਾ ਦਿੱਤਾ। ਛੱਡੋ ਸਾਡਾ ਦੇਸ਼ ਗੋਰਿਓ, ਛੱਡੋ ਸਾਡਾ ਦੇਸ਼ ਗੋਰਿਓ, ਭਗਤ ਸਿੰਘ ਪੁਰ ਮਾਰ ਦਿੱਤਾ। ਫਾਂਸੀ ਦੇ ਰੱਸੇ ਗਲ ਪਾ ਕੇ, ਫਾਂਸੀ ਦੇ ਰੱਸੇ ਗਲ ਪਾ ਕੇ, ਕਰ ਗਏ ਕੈਮ ਨਿਸ਼ਾਨੀ ਨੂੰ, ਕਰ ਗਏ ਕੈਮ ਨਿਸ਼ਾਨੀ ਨੂੰ, ਦੇਸ਼ ਧਰਮ ਤੇ ਕੌਮ ਲਈ ਜੋ ਵਾਰ ਗਏ ਜਿੰਦਗਾਨੀ ਨੂੰ, ਦੁਨੀਆਂ ਦਾ ਇਤਿਹਾਸ ਕਦੇ ਨਾ। ਜਦੋਂ ਜਦੋਂ ਵੀ ਦੇਸ਼ ਕੌਮ ਤੇ ਹੱਥ ਉਠਾਇਆ ਗੈਰਾਂ ਨੇ, ਉਦੋਂ ਉਦੋਂ ਰੱਖ ਸੀਸ ਤਲੀ ਤੇ, ਉਦੋਂ ਉਦੋਂ ਰੱਖ ਸੀਸ ਤਲੀ ਤੇ, ਉੱਠਦੀਆਂ ਰਹੀਆਂ ਲਹਿਰਾਂ ਨੇ। ਜਦੋਂ ਜਦੋਂ ਵੀ ਦੇਸ਼ ਕੌਮ ਤੇ, ਜਦੋਂ ਜਦੋਂ ਵੀ ਦੇਸ਼ ਕੌਮ ਤੇ ਹੱਥ ਉਠਾਇਆ ਗੈਰਾਂ ਨੇ, ਉਦੋਂ ਉਦੋਂ ਰੱਖ ਸੀਸ ਤਲੀ ਤੇ, ਉਦੋਂ ਉਦੋਂ ਰੱਖ ਸੀਸ ਤਲੀ ਤੇ, ਉੱਠਦੀਆਂ ਰਹੀਆਂ ਲਹਿਰਾਂ ਨੇ। ਦਿੱਤਾ ਪੈਰ ਰੋਲ ਦਲੇਰਾ, ਦਿੱਤਾ ਪੈਰ ਰੋਲ ਦਲੇਰਾ, ਆਖਿਰਕਾਰ ਦੁਰਾਨੀ ਨੂੰ, ਆਖਿਰਕਾਰ ਦੁਰਾਨੀ ਨੂੰ, ਦੇਸ਼ ਧਰਮ ਤੇ ਕੌਮ ਲਈ ਜੋ ਵਾਰ ਗਏ ਜਿੰਦਗਾਨੀ ਨੂੰ, ਦੁਨੀਆਂ ਦਾ ਇਤਿਹਾਸ ਕਦੇ ਨਾ। ਗੁਰੂ ਗਰੀਬ ਨਿਵਾਜ਼।
महान मिहरां दे मालक निमाणियां दे माण नेताणियां दे ताण नियोटियां दी ओट ने आसरियां दा आसरा निगतियां दी गत ने पत्तियां दी पत ने तेरे की तेरे सतगुरु जी गुरगद्दी ते सुभायमान जाते बाबरकांत फखरे मजूदात मुजस्समाए सिफतु साफात साहिबे साहबा कादरे मुतल्लिक ला इंतहा माहे जबी शाहे खुबा हस्तीए मुकद्दस हजूरे अनवर सरवरे कायनात वालीए कुल आलम शहन शाहे दो आलम सरकार कुल आलम गुरु गरीब निवाज गुरगद्दी ते सुभाए मान शब्द गुरु धन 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 साहिब सतगुरु श्री गुरु ग्रंथ साहिब जीओ महाराज साहिब सच्चे पातशाह महाराज जी की पावन और पवित्र बारगाह के अंदर सतगुरु जी वालों बख्शिश किए गए इस सतसंगत के समय से गुरु साहब जी की गोद में बैठ के अपने जीवन के समय को सफल बनाने का यत्न कर रहे प्यारे खालसा जी जिन्हें माई भाई जुड़े हैं सारी संगत एक बार पातशाह जी के सत्कार में दोए कर जोड़ शीश झुकाओ रसना पवित्र करो फतेह बुलाओ सारे आखो जी वाहे गुरु जी का खालसा वाहे गुरु जी की फतेह। ज्यों बुलावे त्यों बोला स्वामी कुदरत कवन हमारी साध संग नानक जस गायो जो प्रभु की अत प्यारी। आप संगत ने अरदास करनी पातशाह दे चरणा विच महाराज रहमत करियो एक अंदर दी एकाग्रता सानू सतगुरु जी बख्शिश कर जिन्ना समा असीं पातशाह दे चरणा विच बहण साडे अंदर जिहड़ियां विचारां चलदियां पईआं ने रुक जाण जिहड़े अंदर ख्याल चलदे पए ने इह बंद हो जाण जिन्ना समा आपां पातशाह दे चरणा विच बहण केवल गुरु दी गल नूं सुणी गुर इतिहास दे पन्ने आप जी दी खिदमत विच रखण लगे आ। धन श्री गुरु ग्रंथ साहिब जी महाराज समर्थ गुरु सिर हथ धरो अते आप विच संगत हर प्रभ वसा जीओ गुरु की संगत कुछ कहण दी असीस प्रदान करो तां जो इतिहास दे दो पन्ने सुचजे ढंग तरीके दे नाल आप जी दी खिदमत विच कह के आप जी पासों असीस दे पात्र बन सकीए एक बार सारी संगत बोलण दी बल ते बुद्धि प्रदान करदे होए असीस बख्शदे होए सरबत दा भला मंगदिआं होइआं एक बार सारी संगत आखो जी नानक नाम चढ़दी कला तेरे पाने सरबत दा भला। श्री अमृतसर साहब तो जदों चबाल वल नूं वाहीए वाया पिखी वंड होके चबाल रस्ते विच इक अनेकां नगर आउणगे चबाल नगर आवेगा चबाल नगर दा रहण वाला है भाई लंगा धन गुरु अर्जन देव महाराज दा अनन श्रद्धालु। इस चबाल दी रहण वाली है सिख धर्म दी सत्कारयोग बीबी भागो जिन्हें मुक्तसर साहब की जंग दे विच खिदराने दी ढाब उत्ते गुरु नालों दूर जा रहे सिखां नूं मुड़ गुरु नाल जोड़ दिता। यह चबाल नगर उस महापुरख दा भाई लंगा और सिख धर्म की सन्मान योग बीबी भागो इहदे नाल ही नगर आएगा नुरंगाबाद नुरंगाबाद जिहड़ा वाहिगुरु गग्गो बूहा नगर आएगा गग्गो बूहा नगर महापुरख बाबा बीर सिंह जी नुरंगाबादी महापुरख होए ने चबाल के नाल ही पिंड पैंदा गग्गो बूहा उन्हां महापुरखां दा नगर इहदे नाल ही नगर आएगा सुर सिंह नगर के रहण वाले ने बहादुर बाबा बिधी चंद साहब जिन्हां नूं छेवें पातशाह ने कहा बिधी चंद शीना गुरु का सीना पाओ भगत लीना जो वर मंगिया सो वर दीना कदे कमी ना जिस गुरसिख नूं इह बचन कहे इह नगर सुर सिंह उस महापुरख दा नगर। इसे नगर दे सिख जगत दे दो प्रथम ढाडी होए ने ढाडी नाथमल जी बाबा अब्दुल खैर जी जिन्हां ने श्री अकाल तख्त साहिब ते खड़े होके ए वार गाई दो तलवारी बद्दियां एक मीरी दी एक पीर दी एक अजमत दी एक राज दी एक राखी करे वजीर दी हिम्मत बाहां कोट गढ़ दरवाजा बलख बखीर दी नाल सिपाही नील नल मार दुष्टां करे तगीर दी पग तेरी की जहांगीर दी। अगर इस वार दे अर्थ किते जाण घंटियां बद्दी समा लगेगा इस वार दे अगर अर्थ किते जाण इन्ने डूंघाई वाले शब्द और इन्ना इतिहास जिहड़ा सी इक्के इक्के लाइन दे विच उहनां गुरु के ढाडियां ने परो के छेवें पातशाह दे चरणां विच रख दित्ता पग तेरी की जहांगीर दी। इह उसे नगर सुर सिंह दे रहण वाले ढाडी ने इन्हां नगरां दे नाल ही नगर पवेगा वां वां नगर दे रहण वाले ने बाबा तारा सिंह जी वां शहीद होए ने 17वीं सदी दे विच इन्हां ने शहादत दा जाम प्राप्त किया। इन्हां नगरां दे नाल ही नगर पवेगा पिंड पूला
ਉਲੇ ਪਿੰਡ ਦੇ ਰਹਿਣ ਵਾਲੇ ਨੇ ਬ੍ਰਹਮ ਗਿਆਨੀ ਭਾਈ ਤਾਰੂ ਸਿੰਘ ਜੀ, ਜਿਨ੍ਹਾਂ ਨੇ ਕੇਸਨੀ ਕਤਲ ਕਰਾਏ, ਖੋਪੜ ਲਹਾਉਣਾ ਪ੍ਰਵਾਨ ਕੀਤਾ, ਤੇ ਡਾਕਟਰ ਕਹਿੰਦੇ ਨੇ ਜਿਸ ਬੰਦੇ ਦੇ ਸਿਰ ਵਿੱਚ ਸੱਟ ਲੱਗ ਜਾਏ ਉਹ 24 ਘੰਟੇ 48 ਘੰਟੇ ਹੱਦ 72 ਘੰਟੇ ਜਿੰਦਾ ਰਹਿ ਸਕਦਾ, 72 ਘੰਟਿਆਂ ਬਾਅਦ ਉਹਦੀ ਮੌਤ ਹੋ ਜਾਏਗੀ ਜਿਹਦੇ ਸਿਰ ਵਿੱਚ ਸੱਟ ਲੱਗ ਗਈ। ਭਾਵੇਂ ਬਿਲਕੁਲ ਮੈਡੀਕਲ ਉਹਨੂੰ ਟ੍ਰੀਟਮੈਂਟ ਦਿੱਤੀ ਜਾਵੇ, ਇਲਾਜ ਕੀਤਾ ਜਾਏ, ਪਰ ਡਾਕਟਰ ਕਹਿੰਦੇ ਨੇ 72 ਘੰਟੇ ਜਿੰਦਾ ਰਹਿ ਸਕਦਾ ਜਿਹਦੇ ਸਿਰ ਵਿੱਚ ਸੱਟ ਲੱਗ ਗਈ, ਬਾਕੀ ਵਾਹਿਗੁਰੂ ਰੱਖ। ਧੰਨ ਹੈ ਭਾਈ ਤਾਰੂ ਸਿੰਘ, ਬ੍ਰਹਮ ਦੀ ਅਵਸਥਾ ਵਾਲਾ ਉਹ ਮਾਲਕ ਗੁਰੂ ਕਾ ਸਿੱਖ, ਬਿਨਾਂ ਕਿਸੇ ਦਵਾਈ ਦੇ, ਬਿਨਾਂ ਕਿਸੇ ਦਾਰੂ ਦੇ ਖੋਪੜ ਲੱਥਣ ਤੋਂ ਬਾਅਦ 21 ਦਿਨ ਜਿਉਂਦਾ ਰਿਹਾ। 22ਵੇਂ ਦਿਨ ਆਪਣੀ ਮਰਜ਼ੀ ਨਾਲ ਸ਼ਹਾਦਤ ਦਾ ਜਾਮ ਪ੍ਰਾਪਤ ਕੀਤਾ, ਮਰਜ਼ੀ ਨਾਲ ਸਰੀਰ ਸਜਿਆ। ਉਹ ਭਾਈ ਤਾਰੂ ਸਿੰਘ ਜਿਹਨੂੰ ਕਦੇ ਜਕਰੀਆ ਖਾਨ ਕਹਿੰਦਾ ਸੀ, ਉਹ ਤਾਰੂ ਸਿੰਘਾ ਇਸਲਾਮ ਪ੍ਰਵਾਨ ਕਰ। ਸਿੱਖ ਨੇ ਕਿਹਾ ਮੇਰੀ ਸਿੱਖੀ ਕੇਸਾਂ ਤੇ ਸਵਾਸਾਂ ਸੰਗ ਨਿਭੇਗੀ। ਜਕਰੀਆ ਖਾਨ ਕਹਿੰਦਾ ਤਾਰੂ ਸਿੰਘਾ ਜਿਹਨਾਂ ਕੇਸਾਂ ਦਾ ਮਾਣ ਕਰਦਾ ਮੈਂ ਤੇਰੇ ਸਿਰ ਵਿੱਚ ਜੁੱਤੀਆਂ ਮਾਰ ਮਾਰ ਕੇ ਤੇਰੇ ਕੇਸ ਉਡਾ ਦਿਆਂਗਾ। ਗੁਰੂ ਕਾ ਸਿੱਖ ਅੱਗੋਂ ਰੋਹ ਵਿੱਚ ਆ ਗਿਆ। ਬ੍ਰਹਮ ਗਿਆਨੀ ਗੁਰੂ ਕੇ ਸਿੱਖ ਨੇ ਆਖਿਆ, ਜਕਰੀਆ ਖਾਨ ਮੇਰੇ ਕੇਸਾਂ ਨੂੰ ਜੁੱਤੀਆਂ ਮਾਰਨ ਦੀ ਗੱਲ ਕਰਦਾ, ਮੈਂ ਵੀ ਗੁਰੂ ਕਾ ਸਿੱਖ ਨਹੀਂ, ਜੇ ਤੈਨੂੰ ਜੁੱਤੀਆਂ ਮਾਰਦਾ ਹੋਇਆ ਇਸ ਸੰਸਾਰ ਤੋਂ ਨਾ ਲੈ ਕੇ ਗਿਆ, ਇਹਨਾਂ ਕੇਸਾਂ ਨੂੰ ਜੁੱਤੀਆਂ ਮਾਰਨ ਦੀ ਗੱਲ ਕਰਦਾ। ਜਕਰੀਆ ਖਾਨ ਆਖਣ ਲੱਗਾ, ਤਾਰੂ ਸਿੰਘਾ ਕੇਸ ਕੱਟ ਦਿਆਂਗਾ, 6 ਮਹੀਨਿਆਂ ਬਾਅਦ ਤੇਰੇ ਕੇਸ ਵੱਡੇ ਹੋ ਜਾਣਗੇ, ਕੇਸ ਕੱਟਣ ਦਾ ਕੀ ਫਾਇਦਾ, ਮੈਂ ਤੇਰਾ ਖੋਪੜ ਲਾਵਾਂਗਾ ਜਿਸ ਖੋਪੜ ਵਿੱਚੋਂ ਇੱਕ ਕੇਸ ਪੈਦਾ ਹੋਏ ਨੇ, ਆਉਣਗੇ ਨਹੀਂ ਸਾਰੀ ਜ਼ਿੰਦਗੀ, ਖੋਪੜ ਹੀ ਲਾ ਦਿਆਂਗੇ। ਖੋਪੜ ਲਾ ਦਿੱਤਾ ਗਿਆ। ਭਾਈ ਤਾਰੂ ਸਿੰਘ ਦਾ ਜੋੜਾ ਜਕਰੀਆ ਖਾਨ ਦੇ ਸਿਰ ਵਿੱਚ ਵੱਜਦਾ ਰਿਹਾ। 21ਵੇਂ ਦਿਨ ਜਕਰੀਆ ਖਾਨ ਗਿਆ, ਕੁੱਟ ਖਾਂਦਾ, ਮਾਰ ਖਾਂਦਾ। 22ਵੇਂ ਦਿਨ ਭਾਈ ਤਾਰੂ ਸਿੰਘ ਆਪਣੀ ਮਰਜ਼ੀ ਨਾਲ ਇਸ ਸੰਸਾਰ ਤੋਂ ਜਾਂਦਾ। ਗੁਰਮੁਖ ਆਵੇ ਜਾਏ ਨਿਸੰਗ ਵਾਲੀ ਅਵਸਥਾ ਜਿਸ ਗੁਰਸਿੱਖ ਦੀ ਝੋਲੀ ਵਿੱਚ ਪਈ, ਇਹ ਪੂਲਾ ਪਿੰਡ ਉਸ ਗੁਰਸਿੱਖ ਦਾ। ਸਾਨੂੰ ਚੇਤੇ ਰਹਿ ਜਾਣਾ ਚਾਹੀਦਾ, ਕੇਸ ਨੇ ਕੇਸਾਂ ਨਾਲ ਪਿਆਰ ਹੈ ਤੇ ਗੁਰੂ ਦੀ ਸਿੱਖੀ ਹੈ। ਅਗਰ ਹਿਰਦਾ ਪੱਥਰ ਕਰਕੇ ਕੇਸ ਕੱਟ ਦਿੱਤੇ ਤੇ ਪੱਥਰ ਉੱਤੇ ਪਾਣੀ ਭਾਵੇਂ ਕਿੰਨਾ ਵਹਿੰਦਾ ਜਾਵੇ, ਕੋਈ ਨਿਸ਼ਾਨ ਨਹੀਂ ਰਹਿੰਦਾ। ਕੇਸ ਲਾਜ਼ਮੀ ਨੇ, ਕੇਸ ਗੁਰੂ ਕੀ ਮੋਹਰ, ਜਿਹੜਾ ਕੇਸਾਂ ਨਾਲ ਪਿਆਰ ਕਰਦਾ। ਕਲਗੀਧਰ ਪਾਤਸ਼ਾਹ ਨੇ ਕਿਹਾ, ਉਸ ਗੁਰਸਿੱਖ ਉੱਤੇ ਮੇਰੀਆਂ ਬੇਅੰਤ ਖੁਸ਼ੀਆਂ। ਇਹਦੇ ਨਾਲ ਹੀ ਨਗਰ ਪੈਂਦਾ ਪਖੂਵਿੰਡ। ਪਿੰਡ ਦੀ ਦਾਸਤਾਨ ਤੁਹਾਡੇ ਚਰਨਾਂ ਵਿੱਚ ਰੱਖਣਗੇ। ਪਿੰਡ ਵਸਿਆ, ਪਿੰਡ ਤੋਂ ਬਾਹਰ ਖੇਤਾਂ ਵਿੱਚ ਇੱਕ ਗੁਰਸਿੱਖ ਖੜਾ, ਆਪਣੀਆਂ ਫਸਲਾਂ ਨੂੰ ਵੇਖਦਾ ਪਿਆ। ਜ਼ਿਮੀਂਦਾਰ ਦੇ ਜਿਵੇਂ ਜਿਵੇਂ ਮਾਪਿਆਂ ਦੇ ਬੱਚੇ ਜਵਾਨ ਹੋਣ, ਮਾਪਿਆਂ ਨੂੰ ਚਾਅ ਹੁੰਦਾ ਬੱਚੇ ਜਵਾਨ ਹੋਣਗੇ, ਨਾਲ ਕੰਮ ਵਿੱਚ ਹੱਥ ਵਟਾਉਣਗੇ, ਮਿਹਨਤ ਕਰਕੇ ਕੁਝ ਘਰ ਵਿੱਚ ਲੈ ਕੇ ਆਉਣਗੇ, ਘਰ ਦਾ ਨਿਰਵਾਹ ਸੌਖਾ ਹੋਏਗਾ। ਹਰ ਪਿਤਾ ਨੂੰ ਇਹ ਉਮੀਦ ਹੁੰਦੀ, ਬੁਢੇਪੇ ਵਿੱਚ ਬੱਚੇ ਮੇਰਾ ਸਾਥ ਦੇਣਗੇ। ਬੱਚੇ ਜਵਾਨ ਹੁੰਦੇ ਨੇ, ਮਾਂ ਬਾਪ ਦੀਆਂ ਆਸਾਂ ਜਵਾਨ ਹੁੰਦੀਆਂ ਨੇ, ਜਦੋਂ ਫਸਲ ਜਵਾਨ ਹੋਵੇ ਜ਼ਿਮੀਂਦਾਰ ਦੀਆਂ ਆਸਾਂ ਵੀ ਜਵਾਨ ਹੁੰਦੀਆਂ ਨੇ। ਜਦੋਂ ਫਸਲ ਜਵਾਨ ਹੋਵੇ, ਫਸਲ ਪਰ ਜੋਬਣ ਤੇ ਹੈ। ਇਹ ਗੁਰੂ ਕਾ ਸਿੱਖ ਫਸਲ ਨੂੰ ਵੇਖਦਾ ਪਿਆ, ਇਹਦੇ ਮਨ ਵਿੱਚ ਆਇਆ, ਮਨਾ ਇਸ ਵਾਰ ਫਸਲ ਬੜੀ ਵਧੀਆ ਹੋਏਗੀ, ਤੈਨੂੰ ਆਮਦਨ ਚੰਗੀ ਹੋਏਗੀ, ਮਾਇਆ ਵੱਧ ਘਰ ਵਿੱਚ ਆਵੇਗੀ। ਵਹਿੰਦਿਆਂ ਵਹਿੰਦਿਆਂ ਉਹਦੇ ਚਿਹਰੇ ਉੱਤੋਂ ਖੁਸ਼ੀਆਂ ਉੱਡ ਗਈਆਂ, ਗਮੀ ਦੇ ਬੱਦਲ ਛਾ ਗਏ। ਉਹਦੀ ਰੂਹ ਦੀ ਆਵਾਜ਼ ਦੇ ਕੇ ਆਖਿਆ, ਭਗਤੂ ਕੀ ਫਾਇਦਾ ਤੇਰੀ ਇਸ ਮਾਇਆ ਧਨ ਦੌਲਤ ਦਾ, ਕੀ ਫਾਇਦਾ ਇਸ ਜ਼ਮੀਨ ਜਾਇਦਾਦ ਦਾ ਤੇਰੇ ਸੰਸਾਰ ਤੋਂ ਤੁਰ ਜਾਣ ਤੋਂ ਬਾਅਦ? ਤੇਰੇ ਰਿਸ਼ਤੇਦਾਰ ਸਾਕ ਸੰਬੰਧੀ ਭੈਣ ਭਰਾ ਤੇਰੀ ਜ਼ਮੀਨ ਜਾਇਦਾਦ ਨੂੰ ਔਂਤਰਿਆਂ ਦੀ ਜ਼ਮੀਨ ਜਾਇਦਾਦ ਕਹਿ ਕੇ ਵੰਡੀਆਂ ਪਾਉਣਗੇ। ਤੇਰੇ ਘਰ ਵਿੱਚ ਸੰਤਾਨ ਹੀ ਨਹੀਂ, ਨਾ ਧੀ ਨੇ, ਨਾ ਪੁੱਤਰ। ਅੱਖਾਂ ਵਿੱਚ ਵੈਰਾਗ ਦੇ ਹੰਝੂ ਆ ਗਏ। ਜਿੱਥੇ ਮਨੁੱਖ ਨੂੰ ਸਭ ਦਾਤਾਂ ਦੀ ਲੋੜ ਹੈ, ਸੰਤਾਨ ਵੀ ਇੱਕ ਹਰ ਮਨੁੱਖ ਵਾਸਤੇ ਜ਼ਰੂਰੀ ਇੱਕ ਵਸਤੂ ਮੰਨੀ ਜਾਂਦੀ ਹੈ, ਪਦਾਰਥ ਮੰਨੇ ਜਾਂਦੇ ਹਨ, ਕਹਿਣ ਦਾ ਭਾਵ ਦਾਤ ਮੰਨੀ ਜਾਂਦੀ ਹੈ। ਗੁਰੂ ਕਾ ਸਿੱਖ ਵੈਰਾਗ ਵਿੱਚ ਆਇਆ, ਸੋਚਦਾ ਪਿਆ, ਭਗਤੂ ਕੀ ਸਾਰੀ ਜ਼ਿੰਦਗੀ ਤੇਰੀ ਘਰ ਵਾਲੀ ਉਹਦੇ ਕੰਧਾਂ ਵਿੱਚ ਮਾਂ ਸ਼ਬਦ ਨਹੀਂ ਪਵੇਗੀ, ਉਹ ਗੋਦ ਵਿੱਚ ਸੰਤਾਨ ਨਹੀਂ ਖਿਡਾ ਸਕੇਗੀ, ਤੇਰੀ ਸੰਸਾਰ ਨਾਲ ਸੰਤਾਨ ਦੇ ਨਹੀਂ ਸਾਂਝ ਨਹੀਂ ਬਣੇਗੀ। ਅਜੇ ਇੰਨੀ ਗੱਲ ਇਹਦੇ ਮਨ ਵਿੱਚ ਚੱਲਦੀ ਪਈ ਹੈ, ਵੈਰਾਗ ਵਿੱਚ ਆਇਆ। ਇਹਨੇ ਚਿਰ ਨੂੰ ਇਹਦੇ ਹੰਝੂਆਂ ਨੂੰ ਸੁਕਾਉਣ ਵਾਸਤੇ, ਇਹਦੇ ਚਿਹਰੇ ਉੱਤੇ ਮੁੜ ਖੁਸ਼ੀ ਲਿਆਉਣ ਵਾਸਤੇ ਵਾਹਿਗੁਰੂ ਨੇ ਆਪਣਾ ਪਿਆਰਾ ਇਹਦੀਆਂ ਫਸਲਾਂ ਵੱਲ ਨੂੰ ਭੇਜਿਆ। ਇੱਕ ਗੁਰਸਿੱਖ ਚੱਲਦਾ ਚੱਲਦਾ ਖੇਤਾਂ ਵੱਲ ਨੂੰ ਆਇਆ, ਉਹ ਬਜ਼ੁਰਗ, ਉਹਦਾ ਚਿੱਟਾ ਦਾੜਾ, ਉਹਨੇ ਚਿੱਟੇ ਰੰਗ ਦਾ ਇੱਕ ਹਜ਼ੂਰੀਆ ਮੋਢੇ ਤੇ ਰੱਖਿਆ, ਹੱਥ ਵਿੱਚ ਡੰਗੋਰੀ ਲਈ ਉਹ ਮਹਾਂਪੁਰਖ ਖੇਤਾਂ ਵੱਲ ਨੂੰ ਆਇਆ। ਭਾਈ ਭਗਤੂ ਨੇ ਕੱਪੜੇ ਨਾਲ ਆਪਣਾ ਚਿਹਰਾ ਸਾਫ਼ ਕੀਤਾ, ਅੱਗੇ ਵਧਿਆ, ਮਹਾਂਪੁਰਖ ਨੂੰ ਜੀ ਆਇਆ ਆਖਿਆ, ਚਾਦਰ ਵਿਛਾਈ, ਸਤਿਕਾਰ ਨਾਲ ਬਿਠਾਇਆ। ਇੰਨੇ ਚਿਰ ਨੂੰ ਭਾਈ ਭਗਤੂ ਦੀ ਘਰ ਵਾਲੀ ਸਨਮਾਨ ਯੋਗ ਮਾਤਾ ਜਿਉਣੀ ਜੀ ਖੇਤਾਂ ਵਿੱਚ ਆ ਗਏ, ਭਾਈ ਭਗਤੂ ਵਾਸਤੇ ਪ੍ਰਸ਼ਾਦਾ ਲੈ ਕੇ ਮਹਾਂਪੁਰਖਾਂ ਨੂੰ ਬੈਠਿਆਂ ਵੇਖਿਆ, ਸਤਿ ਸ੍ਰੀ ਅਕਾਲ ਕਹੀ, ਹੱਥ ਜੋੜ ਕੇ ਆਖਿਆ, ਸਵਾਮੀ ਜੀ ਜਿੰਨਾ ਚਿਰ ਤੱਕ ਕਾਮਾ ਪਿੰਡ ਤੋਂ ਨਹੀਂ ਆਉਂਦਾ ਤੁਸੀਂ ਵੀ ਪ੍ਰਸ਼ਾਦਾ ਛਕੋ, ਮਹਾਂਪੁਰਖਾਂ ਨੂੰ ਵੀ ਪ੍ਰਸ਼ਾਦਾ ਛਕਾਓ। ਮਹਾਂਪੁਰਖਾਂ ਨੂੰ ਪ੍ਰਸ਼ਾਦਾ ਛਕਾਇਆ,
ਜਦੋਂ ਮਹਾਂਪੁਰਖ ਪ੍ਰਸ਼ਾਦਾ ਛਕਦਾ ਪਿਆ ਮਾਤਾ ਜਿਉਣੀ ਦੇ ਮਨ ਵਿੱਚ ਵਿਚਾਰ ਆਈ ਮਨਾ ਕਿਤੇ ਬਾਬਾ ਬੁੱਢਾ ਸਾਹਿਬ ਨੇ ਪ੍ਰਸ਼ਾਦਾ ਛਕਿਆ ਧੰਨ ਮਾਤਾ ਗੰਗਾ ਲਈ ਅਰਦਾਸ ਕੀਤੀ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੋਇਆ ਕੀ ਹੋਵੇ ਕਿੰਨਾ ਚੰਗਾ ਹੋਵੇ ਅੱਜ ਇਹ ਰੱਬ ਦਾ ਪਿਆਰਾ ਪ੍ਰਸ਼ਾਦਾ ਛਕ ਕੇ ਧੰਨ ਗੁਰੂ ਨਾਨਕ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਕਰੇ ਗੁਰਸਿੱਖਾਂ ਦੀ ਅਰਦਾਸ ਬਿਰਥੀ ਨਹੀਂ ਜਾਂਦੀ ਅਜੇ ਵਿਚਾਰਾਂ ਮਨ ਵਿੱਚ ਚੱਲਦੀਆਂ ਪਈਆਂ ਨੇ ਮਹਾਂਪੁਰਖਾਂ ਨੇ ਪ੍ਰਸ਼ਾਦਾ ਛਕਿਆ ਤੇ ਆਖਣ ਲੱਗੇ ਭਾਈ ਭਗਤੂ ਗੰਨੇ ਛਿੱਲੇ ਪਏ ਨੇ ਵੇਲਣਾ ਕੋਲ ਏ ਅਜੇ ਤੱਕ ਗੰਨਿਆਂ ਵਿੱਚੋਂ ਰਸ ਕੱਢਣ ਦਾ ਕੰਮ ਕਿਉਂ ਨਹੀਂ ਸ਼ੁਰੂ ਕੀਤਾ ਭਾਈ ਭਗਤੂ ਆਖਣ ਲੱਗਾ ਮਹਾਂਪੁਰਖੋ ਕਾਮਾ ਪਿੰਡ ਗਿਆ ਕਾਮਾ ਪਿੰਡ ਤੋਂ ਵਾਪਸ ਪਰਤੇਗਾ ਤੇ ਕੰਮ ਸ਼ੁਰੂ ਹੋਏਗਾ ਮਹਾਂਪੁਰਖ ਆਖਣ ਲੱਗੇ ਫਿਰ ਕਿਹੜੀ ਗੱਲ ਕੰਮ ਨਹੀਂ ਆਇਆ ਮੈਂ ਤੇਰੇ ਨਾਲ ਕੰਮ ਵਿੱਚ ਹੱਥ ਵਟਾਉਣਾ ਮਹਾਰਾਜ ਨੇ ਕਿਰਤੀ ਨੂੰ ਸਾਧੂ ਕਿਹਾ ਜਿਹੜਾ ਕਿਰਤ ਕਰਦਾ ਹੱਥਾਂ ਦੇ ਨਾਲ ਦਸਾਂ ਨੌਵਾਂ ਦੀ ਕਿਰਤ ਕਮਾਈ ਕਰਦਾ ਸਤਿਗੁਰੂ ਜੀ ਨੇ ਉਹਨੂੰ ਸਾਧੂ ਕਿਹਾ ਮਹਾਂਪੁਰਖ ਉੱਠ ਕੇ ਖੜੇ ਹੋ ਗਏ ਕਮਰ ਕਸਾ ਕੀਤਾ ਹੱਥ ਵਿੱਚ ਗੰਨੇ ਲਏ ਆਖਣ ਲੱਗੇ ਚੱਲ ਮੈਂ ਵੇਲਣੇ ਵਿੱਚ ਗੰਨੇ ਲਾਉਣਾ ਭਾਈ ਭਗਤੂ ਮੈਂ ਤੇਰੇ ਨਾਲ ਕੰਮ ਵਿੱਚ ਹੱਥ ਵਟਾਉਣਾ ਭਾਈ ਭਗਤੂ ਨੇ ਬਲਦਾਂ ਦੀ ਜੋੜੀ ਨੂੰ ਹਿੱਕ ਕੇ ਵੇਲਣੇ ਦੇ ਅੱਗੇ ਲਾਇਆ ਤੇ ਮਹਾਂਪੁਰਖਾਂ ਨੇ ਬੜੇ ਸਤਿਕਾਰ ਨਾਲ ਕਿਹਾ ਭਾਈ ਭਗਤੂ ਇਸ ਬਲਦਾਂ ਦੀ ਜੋੜੀ ਨੂੰ ਹਿੱਕਣ ਵਾਸਤੇ ਕੋਈ ਨਿੱਕਾ ਜਿਹਾ ਬਾਲਕ ਲਾਗੇ ਚਾਹੀਦਾ ਕੋਈ ਬਾਲਕ ਨਹੀਂ ਨਜ਼ਰੀ ਆ ਰਿਹਾ ਹਿਰਦਾ ਵੈਰਾਗ ਵਿੱਚ ਸੀ ਮੁੜ ਦੋਵੇਂ ਜੀ ਵੈਰਾਗ ਵਿੱਚ ਆ ਗਏ ਨੇਤਰ ਸਜਲ ਹੋ ਗਏ ਅੱਖੀਆਂ ਵਿੱਚੋਂ ਵੈਰਾਗ ਦਾ ਜਲਵਾ ਤੁਰਿਆ ਹੱਥ ਜੋੜ ਕੇ ਆਖਣ ਲੱਗੇ ਮਹਾਂਪੁਰਖੋ ਅਜੇ ਤੱਕ ਸਾਡੇ ਘਰ ਵਿੱਚ ਸੰਤਾਨ ਪੈਦਾ ਨਹੀਂ ਹੋਈ ਨਾ ਕਿਸੇ ਧੀ ਨੇ ਜਨਮ ਲਿਆ ਨਾ ਕਿਸੇ ਪੁੱਤਰ ਨੇ ਜਨਮ ਲਿਆ ਇਹਨਾਂ ਦੀ ਇਹ ਭਾਵਨਾ ਵੇਖ ਕੇ ਰੱਬ ਦੇ ਪਿਆਰੇ ਦੇ ਮਨ ਵਿੱਚ ਦਇਆ ਆਈ ਕਿਉਂ ਨਾ ਮੈਂ ਧੰਨ ਗੁਰੂ ਨਾਨਕ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਕਰਾਂ ਗੰਨਿਆਂ ਵਿੱਚੋਂ ਰਸ ਕੱਢਿਆ ਗਿਆ ਉਸ ਰਸ ਨੂੰ ਗਰਮ ਕੀਤਾ ਉਹਦਾ ਗੁੜ ਤਿਆਰ ਕੀਤਾ ਸ਼ਾਮ ਦੇ ਸਮੇਂ ਗੁੜ ਛਕਾਇਆ ਗਿਆ ਹੱਥ ਸੁੱਚੇ ਕੀਤੇ ਨੇ ਉਹ ਰੱਬ ਦਾ ਪਿਆਰਾ ਤੁਰਨ ਲੱਗਾ ਉਹਨੇ ਗਲ ਵਿੱਚ ਪੱਲਾ ਪਾਇਆ ਅਰਦਾਸ ਕੀਤੀ ਧੰਨ ਗੁਰੂ ਨਾਨਕ ਸਾਹਿਬ ਦਾਣਾ ਪਾਣੀ ਗੁਰੂ ਕਾ ਟਹਿਲ ਤੇਰੇ ਸਿੱਖਾਂ ਸੇਵਕਾਂ ਕੀ ਪ੍ਰਵਾਨ ਕਰਨੀ ਜਿਨ੍ਹਾਂ ਖਜ਼ਾਨਿਆਂ ਚੋਂ ਰਸਤਾ ਬਸਤਾ ਆਈਆਂ ਖਜ਼ਾਨੇ ਭਰਪੂਰ ਕਰਨੇ ਜਿਨ੍ਹਾਂ ਭਾਵਨਾ ਨੂੰ ਲੈ ਕੇ ਸੇਵਕਾਂ ਨੇ ਸੇਵਾ ਕੀਤੀ ਸਤਿਗੁਰੂ ਭਾਵਨਾ ਨੂੰ ਭਾਗ ਲਾਇਓ ਆਪਣੇ ਦਰੋਂ ਕਰੋ ਬਖਸ਼ਿਸ਼ਾਂ ਨਾਲ ਨਿਵਾਜੀ ਹੋਈ ਸੰਤਾਨ ਦੀ ਦਾਤ ਬਖਸ਼ਿਸ਼ ਕਰੋ ਗੁਰਸਿੱਖ ਨੇ ਅਰਦਾਸ ਕੀਤੀ ਸਾਹਿਬ ਨੇ ਬਾਣੀ ਵਿੱਚ ਕਿਹਾ ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ ਮਹਾਂਪੁਰਖ ਅਰਦਾਸ ਕਰਕੇ ਤੁਰਨ ਲੱਗੇ ਨੇ ਸੱਚਮੁੱਚ ਅੱਜ ਬਾਬਾ ਬੁੱਢਾ ਸਾਹਿਬ ਵਾਲੀ ਸੇਵਾ ਨਿਭਾ ਦਿੱਤੀ ਇਸ ਗੁਰਸਿੱਖ ਨੇ ਗੁਰਸਿੱਖ ਵਰ ਜਾਂ ਸਰਾਪ ਨਹੀਂ ਦਿੰਦਾ ਗੁਰਸਿੱਖ ਦਾ ਫਰਜ਼ ਹੈ ਅਰਦਾਸ ਕਰਨ ਅਰਦਾਸ ਕਰਕੇ ਮਹਾਂਪੁਰਖ ਤੁਰਨ ਲੱਗੇ ਨੇ ਤੇ ਆਖਣ ਲੱਗੇ ਭਾਈ ਭਗਤੂ ਸਾਡਾ ਮਨ ਕਹਿੰਦਾ ਤੇਰੇ ਘਰ ਵਿੱਚ ਸੰਤਾਨ ਪੈਦਾ ਹੋਏਗੀ ਪੁੱਤਰ ਤੇ ਜਿਹੜਾ ਪੁੱਤਰ ਤੇਰੇ ਘਰ ਵਿੱਚ ਜਨਮ ਲਵੇਗਾ ਉਹਦਾ ਨਾਮ ਦੀਪ ਰੱਖਿਆ ਜਾਏ ਇੰਨੀ ਗੱਲ ਕਹਿ ਕੇ ਰੱਬ ਦਾ ਪਿਆਰਾ ਚਲਿਆ ਗਿਆ ਸਮਾਂ ਲੰਘਦਾ ਗਿਆ ਧੰਨ ਗੁਰੂ ਨਾਨਕ ਸਾਹਿਬ ਜੀ ਦੀ ਰਹਿਮਤ ਇਸ ਘਰ ਵਿੱਚ ਵਰਤੀ ਮਾਤਾ ਜਿਉਣੀ ਜੀ ਦੀ ਕੁੱਖ ਨੂੰ ਭਾਗ ਲੱਗਿਆ ਭਾਈ ਭਗਤੂ ਦੇ ਗ੍ਰਹਿ ਵਿੱਚ ਇੱਕ ਵਾਰ ਆਨੰਦ ਬਣਿਆ ਸਮਾਂ ਆਇਆ ਅਖੀਰ 14 ਮਾਘ 26 ਜਨਵਰੀ 1682 ਈਸਵੀ ਨੂੰ ਪਖੂਵਿੰਡ ਪਿੰਡ ਦੇ ਵਿੱਚ ਭਾਈ ਭਗਤੂ ਦੇ ਗ੍ਰਹਿ ਵਿਖੇ ਧੰਨ ਸਨਮਾਨ ਯੋਗ ਮਾਤਾ ਜਿਉਣੀ ਜੀ ਦੀ ਪਾਵਨ ਪਵਿੱਤਰ ਕੁੱਖ ਤੋਂ ਬ੍ਰਹਮ ਗਿਆਨੀ ਸਭ ਸ੍ਰਿਸ਼ਟ ਕਾ ਕਰਤਾ ਬ੍ਰਹਮ ਸਰੂਪ ਬਾਬਾ ਦੀਪ ਸਿੰਘ ਜੀ ਦਮਦਮੀ ਟਕਸਾਲ ਦੇ ਮੁਖੀ ਮਿਸਲ ਸ਼ਹੀਦਾਂ ਦੇ ਜਥੇਦਾਰ ਕਲਮ ਤੇ ਖੰਡੇ ਦੇ ਧਨੀ ਸਿਰ ਲੱਤ ਸੂਰਮੇ ਅਣਖੀ ਯੋਧਾ ਪਖੂਵਿੰਡ ਪਿੰਡ ਦੇ ਵਿੱਚ ਇਸ ਮਹਾਬਲੀ ਯੋਧੇ ਦਾ ਪ੍ਰਕਾਸ਼ ਮਿਲ ਜਾਂਦਾ ਮਾਝੇ ਦੇ ਇਲਾਕੇ ਜਨਮਿਆ ਸੋਹਣਾ ਗੁਰੂ ਦਸ਼ਮੇਸ਼ ਦਾ ਦੁਲਾਰਾ ਚੌਦਵੀਂ ਦੇ ਚੰਦ ਵਾਂਗਰ ਉਸ ਦੀਪ ਦਾ ਪਵੇ ਨਿਸ਼ਕਾਰਾ ਮਾਝੇ ਦੇ ਇਲਾਕੇ ਜਨਮਿਆ ਪਖਵਿੰਡ ਵਸਦਾ ਸੀ ਧਰਮੀ ਪੁਰਸ਼ ਇੱਕ ਪ੍ਰਭੂ ਜੀ ਦਾ ਸ਼ੁਕਰ ਗੁਜ਼ਾਰ ਸੀ ਕਿਰਤ ਕਮਾਵਦਾ ਤੇ ਨਾਮ ਜਪੇ ਵਾਹਿਗੁਰੂ ਦਾ ਭਗਤ ਸਿੰਘ ਬੜਾ ਸੱਚਿਆਰ ਸੀ ਪਖਵਿੰਡ ਵਸਦਾ ਸੀ ਧਰਮੀ ਪੁਰਸ਼ ਇੱਕ ਪ੍ਰਭੂ ਜੀ ਦਾ ਸ਼ੁਕਰ ਗੁਜ਼ਾਰ ਸੀ ਕਿਰਤ ਕਮਾਵਦਾ ਤੇ ਨਾਮ ਜਪੇ ਵਾਹਿਗੁਰੂ ਦਾ ਭਗਤ ਸਿੰਘ ਬੜਾ ਸੱਚਿਆਰ ਸੀ ਉਹਦੇ ਘਰ ਵਿੱਚ ਚੰਦ ਪੈਦਾ ਹੋਇਆ ਫਰਜ਼ੰਦ ਉਹਦੇ ਘਰ ਵਿੱਚ ਚੰਦ
पैदा होया फरजंद सारे जग नाल बाल सी न्यारा सारे जग नाल बाल सी न्यारा चौदवीं दे चंद वांगरा उस दीप दा पवेल शिकारा मजे दे इलाके जन्मिया वाली माता जीवनी सपुती कोई सोना लाल गोद चिखी डालिया सतगुरां दी मेहर होई सेवकां नूं मान देख जग नाल रब ने रला लिया वड्डे पागां वाली माता जीवनी सपुती कोई सोना लाल गोद चिखी डालिया सतगुरां दी मेहर होई सेवकां नूं मान देख जग नाल रब ने रला लिया माता पिता खुश लाए पाग वाहिगुरु ने लाए माता पिता उस लाए भाग वाहिगुरु ने लाए बड़ा डलकदा सी मथे दा सितारा बड़ा डलकदा सी मथे दा सितारा चौदवीं दे चंद वांगरा उस दीप दा पवेल शिकारा माझे दे इलाके जन्मिया पुत्रां बगैर है अधूरापन मापियां दा दुनिया लई दाते अनमोल है पुत्तां नाल आदमी आकाश विच उड़दा है रब भी खजाने दिंदा खोल है सतगुर साचे दिया भेज चिर जीवन उपजया संजोग उतरे माहे आए किया निवास माता के मन बहुत बिगास जमया पूत जमया पूत भगत गोविंद का प्रगटिया सब मैं लिखिया तुरका पुत्रा बगैर है अधूरा पान मापिया दा दुनिया ली दाती अनमोल है पुत्ता नाले आदमी आकाश विच उड़दा है रब भी खजाने दिंदा खोल है प्याया सताई मूर जस लिखी जावे नूर प्याया सताई मूर जस लिखी जावे नूर योदा बनेगा जगत विच पारा योदा बनेगा जगत विच पारा चौदवी दे चंद वांगरा उस दीप दा पवेल शिकारा माझे दे इलाके जन्मिया सोना गुरु दशमेश दा दुलारा चौदवी दे चंद वांगरा उस दीप दा पवेल शिकारा माझे दे इलाके जन्मिया उस महापुरख दा प्रकाश होया गुरु के संगत दे चरणा विच जरूरी बेनती है जिन्हां प्राणियां ने खंडे बाटे दे अमृत संचार हो रहा है जिन्हां ने खंडे बाटे दा अमृत छकना है ओ गुरुद्वारा निमसर साहिब पहुंचण दी कृपालता करन जी जिन्हां जिन्हां प्राणियां ने खंडे बाटे दा अमृत छकना है मन बना के जेडे पहुंचे ने उन्हां नूं बेनती है गुरुद्वारा निमसर साहिब अमृत दा बाटा संचार हो रहा है आप संगत पहुंच के अमृत छक के सतगुरु जी दीआं खुशियां दे पात्र बणो जी रसना पवित्र करो आखो जी सतनाम श्री जन्म तो लेके माता मां दी कुख विच भी बाबा दीप सिंह ने बाणी सुनी मां अमृत वेले जपजी साहिब पढ़दी है शाम नूं रहरा साहिब पढ़दी आसा दी वार पढ़दी कोल बह के जिवें जिवें दीप सिंह जवान होया
पंचम पातशाह की शहादत छेवें पातशाह जी दी जंगा सरवण कर दी। सतसंगत समा बतीत होया, उम्र 17 साल के लगभग हो गई। भाई भगतू जी दे नाल अपने पिता दे नाल खेतां भी जाके काम भी कराउंदे ने, किरत भी कराउंदे ने, नाम भी जपदे ने, सतगुरु जी का हर जस भी सरवण करदे ने, कलगीधर जी की वड्याई भी सरवण करदे ने। अखीर समा आया 1699 की विसाखी का पुरब। माझा मालवा दुआबा भारत के कोने कोने विचों महाराज ने सिख संगतां सदियां। हजूर ने 80,000 के इकट्ठ विच खालसा पंथ की साजना की। इस इकट्ठ के विच बाबा दीप सिंह जी भी हाजिर सन, जिन्हां दी उम्र उस वेले तकरीबन 17 साल कुछ भी ने। खंडा बाटे का अमृत इन्हां ने पान किया। इन्हां दे सामने पंजां दे सीस लै गए। मृतक कौ जीवालदन हार, भूखे कौ देवत आधार वाली बख्शिश महाराज ने वरताई, खालसा पंथ की साजना की। और इस सारे कौतक नूं दीप सिंह जी ने अपनी अखां नाल वेखिया। अखीर पातशाह जी दे कोलों अनेकां संगतां ने खंडे बाटे दा अमृत पान कीता। दीप सिंह जी भी खंडे बाटे दा अमृत पान करके सिंह सजे, खंडे बाटे दा अमृत पान कीता सिंह सजे। कुछ महीने परिवार उत्थे रहा, परिवार वापस आउण लगे। दीप सिंह जी नूं पुछिया गया, जाना चाहुंदे हो? दीप सिंह जी ने आख्या, नहीं सतगुरु, मैं तुहाडे चरणां विच रह के सेवा करनी चाहुंदा। परिवार चलिया गया। दीप सिंह आनंदपुर साहब रहे 1699 तो लैके 1704 तक, तकरीबन पौने 5 साल का समा बनता है। विसाखी तो लैके दसंबर 1704 तक पौने 5 साल दीप सिंह आनंदपुर साहब रहे। अरबी, फारसी, संस्कृत, उर्दू, गुरमुखी, हिंदी, पंजाबी, ब्रिज भाषा आदि के भाषावां की सिखलाई लई विद्वान बने। तीरअंदाजी, घोड़सवारी, नेजाबाजी, शस्त्र विद्या ये सिक्ख्या हासिल कीतियां। संत सिपाही बने। आनंदपुर दियां जिन्नियां जंगां होईयां, घेरे दे समें दे दौरान बाबा दीप सिंह जी हाजिर रहे। जदों सरसा कंडे ते परिवार विछोड़ा पिया, कलगीधर चमकौर वाल नूं गए ने साहिबजादे बाबा जोरावर सिंह, बाबा फतेह सिंह, सन्मानयोग माता गुजर कौर जी सरहंद वाल नूं तुरे ने। भाई मनी सिंह, भाई चौपा सिंह, भाई जवाहर सिंह आदिकों का परिवार, दिल्ली की संगत का जत्था और गुरु के महल दीप सिंह, यह सारा जत्था दिल्ली नूं चलिया गया। गुरु के महलों तो दिल्ली विखे जाके आग्या लई, सन्मान योग आखन लगा। बाबा दीप सिंह जी ने आख्या, सन्मान योग माता, मैनू आग्या दिती जाए मैं माझे दे इलाके में जाके सिखी का प्रचार करा। जिथे मैनू पता लगेगा कलगीधर पातशाह जी का, मैं सतगुरु जी दे कोल पहुंच जावांगा। आके बाबा दीप सिंह जी ने सिखी का प्रचार किया। तकरीबन 1.5 साल का समा उधरों कलगीधर पातशाह चमकौर का युद्ध करके माछीवाड़े तो हुंदे हुए गुलाबे पंजाबे दा खूह गनी खां, नबी खां इन्हां नूं बख्शिशां दे के हजूर अगे चलदे लम्मे जटपुरे विखे छोटे साहिबजादियां दी शहीदी दी दास्तान सुन के दीने कंगड़ विखे जफरनामा लेके खिदराने दी ढाब ते हजूर टुट्टी गंढ के गुरु के चरणों तो दूर जांदियां नूं चरणों नाल मुड़ जोड़ के दमदमा नगर जिन्हों पुरातन नाम है साबो की तलवंडी सतगुरु उत्थे पहुंचे ने। दीवान सजाया, पड़ाव किया। महाराज ने अपने लक नालों कमर कसा खोल दिता। पंडाल सजाया गया। 84 पिंडां दा मालिक इलाके दा चौधरी कलगीधर जी दी सेवा विच हाजिर होया। सिख नूं भेज के दिल्ली तो महिला जथा, दिल्ली दी संगत दा जथा महाराज ने अपने कोल बुलाया। इस जथे दे विच भाई मनी सिंह आए। हजूर जी दे लक नूं कमर कसा नहीं लग्या। यह गल वेख के बाबा भाई मनी सिंह जी ने प्यारे भाई दया सिंह, प्यारे भाई धर्म सिंह जी नाल लिया। पंडाल तो बाहर जाके कुछ गुरमता कीता। वापस आके कलगीधर पातशाह ने बेनती की, महाराज आनंदपुर साहब की पावन पवित्र सरजमीन ते तुसीं खालसे नाल एक वादा कीता सी, जिथे कमर कसा खोल देंगे उथे खालसे नूं बाणी की संथिया देंगे, अर्थ पढ़ावांगे, रहमत करो तुसीं कमर कसा खोल दिता। हजूरीए की तरह गल विच पाया, भाव हुण जंग युद्ध नहीं, हुण कुछ समा पड़ाव होएगा, विश्राम होएगा, टिकाए महाराज खालसे नूं बाणी दे अर्थ पढ़ाए जाण। महाराज ने आख्या, खालसे नूं बाणी दे अर्थ भी पढ़ाउण वाले ने। नौवें पातशाह जी की बाणी भी अजे तक लिखती रूप में दर्ज नहीं की गई। सिंघो भी कार्ज करन वाला है, जाओ करतारपुर बाबे धीरमलियां दे कोल सरूप लैके आओ, उहदे विच पंज गुरु साहिबानां की बाणी दर्ज, नाले उहदे विच नौवें पातशाह की बाणी दर्ज कर देंगे, नाले उहदे तो खालसे नूं बाणी दे अर्थ पढ़ा देंगे। सिख गए, बाबे धीरमलियां नूं उत्तर दे के आख्या, जे गुरु जाणी जाणे, जे धन गुरु नानक देव साहब विच गुरु गोबिंद सिंह विच कोई फर्क नहीं, जोत ओहा जुगत साए सहकाया फिर पलटिया, इको ही रूह वरतदी पई है, फिर गुरु अपुल है भुलदा नहीं। गुरु नूं को दुबारा अपने कंठ तो उच्चारण करके लिख लवे, ग्रंथ तो वेखण दी की लोड़। साहब उत्ते शक कीता, सिख वापस आ गए। महाराज नूं बेनती की, हजूर ने आख्या, जे इदां चाहुंदे ने इदां की कीता जाएगा, बाणी मेरी नहीं अकाल पुरख दी,
ਇਹ ਕਾਰਜ ਰੁਕੇਗਾ ਨਹੀਂ ਹੋਏਗਾ। ਹਜ਼ੂਰ ਸੱਚੇ ਪਾਤਸ਼ਾਹ ਆਖਣ ਲੱਗੇ ਮਨੀ ਸਿੰਘ ਇੱਕ ਓਅੰਕਾਰ ਤੋਂ ਬਾਣੀ ਦੇ ਅਰਥ ਪੜਾਏ ਜਾਣਗੇ, ਖਾਲਸੇ ਨੂੰ ਨਾਲੇ ਸੰਥਿਆ ਦਿੱਤੀ ਜਾਏਗੀ, ਨਾਲੇ ਬਾਣੀ ਲਿਖੀ ਜਾਏਗੀ। ਲਿਖਾਰੀ ਭਾਈ ਮਨੀ ਸਿੰਘ ਤੁਸੀਂ ਹੋਵੋਗੇ, ਕਲਮਾ ਕੱਢਣ ਦੀ, ਸਿਆਹੀ ਤਿਆਰ ਕਰਨ ਦੀ ਔਰ ਕਾਗਜ਼ਾਂ ਦਾ ਪ੍ਰਬੰਧ ਕਰਨ ਦੀ ਸੇਵਾ ਭਾਈ ਡੱਲੇ ਦੇ ਹਿੱਸੇ ਆ ਗਈ। ਭਾਈ ਮਨੀ ਸਿੰਘ ਆਖਣ ਲੱਗੇ ਸਤਿਗੁਰੂ ਇੱਕ ਵਿਦਵਾਨ ਹੋਰ ਨਾਲ ਚਾਹੀਦਾ, ਉਹ ਵਿਦਵਾਨ ਜਿਹੜਾ ਸਰਸਾ ਕੰਢੇ ਤੋਂ ਤੁਹਾਡੇ ਨਾਲੋਂ ਵਿਛੜ ਕੇ ਸਾਡੇ ਨਾਲ ਦਿੱਲੀ ਗਏ, ਪਿਛਲੇ ਡੇਢ ਸਾਲ ਤੋਂ ਦਿੱਲੀ ਤੋਂ ਮਾਝੇ ਦੇ ਇਲਾਕੇ ਵਿੱਚ ਜਾ ਕੇ ਸਿੱਖੀ ਦਾ ਪ੍ਰਚਾਰ ਕਰ ਰਹੇ ਨੇ ਬਾਬਾ ਦੀਪ ਸਿੰਘ, ਇਹਨਾਂ ਨੂੰ ਸੱਦ ਲੈਣਾ ਚਾਹੀਦਾ। ਹਜ਼ੂਰ ਨੇ ਪੰਜ ਸਿੱਖ ਮਾਲਵੇ ਵਿੱਚੋਂ ਭੇਜੇ, ਪਖੂ ਪਿੰਡ ਆਏ, ਸਿੱਖਾਂ ਨੇ ਆਖਿਆ ਦੀਪ ਸਿੰਘ ਕਲਗੀਧਰ ਯਾਦ ਕਰਦੇ ਨੇ, ਪਰਿਵਾਰ ਨੂੰ ਫਤਿਹ ਬੁਲਾ ਕੇ ਬਾਬਾ ਦੀਪ ਸਿੰਘ ਦਮਦਮਾ ਸਾਹਿਬ ਪਹੁੰਚੇ। ਹਜ਼ੂਰ ਨੇ ਗਾਲਾਂ ਲਾ ਕੇ ਆਖਿਆ ਦੀਪ ਸਿੰਘ ਗੁਰਬਾਣੀ ਲਿਖਣ ਦਾ ਕਾਰਜ ਕਰਨ ਲੱਗੇ ਆ, ਲਿਖਾਰੀ ਦੀ ਸੇਵਾ ਭਾਈ ਮਨੀ ਸਿੰਘ ਕਰਨਗੇ, ਸਹਾਇਕ ਲਿਖਾਰੀ ਦੀ ਸੇਵਾ ਤੁਸੀਂ ਕਰੋ। ਸਿੱਖ ਸੰਗਤ ਦੇ ਦਰਸ਼ਨਾਂ ਤੋਂ ਇੱਕ ਅਲੱਗ ਮਹਾਰਾਜ ਨੇ ਪੰਡਾਲ ਤਿਆਰ ਕੀਤਾ, ਉਹਦੇ ਵਿੱਚ ਕੇਵਲ ਉਹ ਕੀ ਵਿਦਿਆਰਥੀ ਬੈਠਣਗੇ ਜਿਨ੍ਹਾਂ ਨੇ ਖਾਲਸੇ ਨੇ ਜਿਨ੍ਹਾਂ ਨੇ ਬਾਣੀ ਦੀ ਸੰਥਿਆ ਲੈਣੀ। ਬਾਣੀ ਲਿਖਣ ਦੀ ਸਮੱਗਰੀ ਤਿਆਰ ਹੋ ਗਈ, ਕਾਗਜ਼ਾਂ ਦਾ ਪ੍ਰਬੰਧ ਹੋ ਗਿਆ, ਕਲਮਾਂ ਘੜੀਆਂ ਗਈਆਂ, ਸਿਆਹੀ ਤਿਆਰ ਹੋ ਗਈ, ਪੰਡਾਲ ਲੱਗ ਗਿਆ, ਲਿਖਾਰੀ ਦੋਵੇਂ ਹਾਜ਼ਰ ਹੋ ਗਏ ਨੇ। ਸੰਧਿਆ ਦਾ ਸਮਾਂ ਰਿਹਾ, ਰਾਜ ਸਾਹਿਬ ਦੇ ਪਾਠ ਦੀ ਸਮਾਪਤੀ ਹੋਈ, ਮਹਾਰਾਜ ਨੇ ਇੱਕ ਇੱਕ ਸਿੱਖ ਨੂੰ ਆਵਾਜ਼ ਮਾਰ ਕੇ ਖੜਾ ਕੀਤਾ, 48 ਸਿੱਖ ਖੜੇ ਕੀਤੇ। ਸਿੱਖੋ ਅੰਮ੍ਰਿਤ ਵੇਲੇ ਸਣ ਕੇ ਅਸੀਂ ਇਸ਼ਨਾਨ ਕਰਕੇ ਸਾਫ਼ ਸੁੱਚੇ ਵਸਤਰ ਧਾਰਨ ਕਰਕੇ ਅੰਮ੍ਰਿਤ ਵੇਲੇ ਪੰਡਾਲ ਵਿੱਚ ਪਹੁੰਚ ਆਇਓ, ਸਵੇਰ ਤੋਂ ਤੁਹਾਡੀ ਅੰਮ੍ਰਿਤਮਈ ਬਾਣੀ ਦੀ ਸੰਥਿਆ ਸ਼ੁਰੂ ਹੋਏਗੀ, ਬਾਣੀ ਦੇ ਤੁਹਾਨੂੰ ਅਰਥ ਪੜਾਏ ਜਾਣਗੇ। ਰਹਿਣ ਬਸਰ ਹੋਈ, ਦਿਨ ਚੜਿਆ, ਅੰਮ੍ਰਿਤ ਵੇਲਾ ਹੋਇਆ, ਸਿੱਖ ਪੰਡਾਲ ਵਿੱਚ ਆਏ, ਕਲਗੀਧਰ ਪਾਤਸ਼ਾਹ ਨੇ ਗੁਰਮੁਖੀ ਦੁਆਲਾ ਸਜਾਇਆ, ਇਤਿਹਾਸ ਕਹਿੰਦੇ। ਹਜ਼ੂਰ ਨੇ ਗਾਤਰੇ ਇੱਕ ਸ਼੍ਰੀ ਸਾਹਿਬ ਸਜਾਈਏ, ਗਲ ਵਿੱਚ ਹਜ਼ੂਰੀਆ, ਅਰਦਾਸ ਕੀਤੀ, ਕੀਤਾ ਲੋੜੀਆ ਕੰਮ, ਸੁਹਰ ਅਖੀਏ ਕਾਰਜ ਦੇਖੋ ਸਵਾਰ, ਸਤਿਗੁਰ ਸੱਚ ਸਾਖੀਏ ਚੌਂਕੜਾ ਲਗਾਇਆ, ਗਰੀਬ ਨਿਵਾਜ ਦਾਤੇ ਨੇ ਆਪਣੀ ਰਸਨਾ ਤੋਂ ਉਚਾਰਨ ਕੀਤਾ ਇੱਕ ਓਅੰਕਾਰ, ਸੁਣਨ ਵਾਲਿਆਂ ਦੀਆਂ ਸਮਾਧੀਆਂ ਲੱਗ ਗਈਆਂ, ਗੁਰਮੁਖ ਰੋਮ ਰੋਮ ਹਰ ਧਿਆਵੈ ਵਾਲੀ ਅਵਸਥਾ ਬਣ ਗਈ। ਭਾਈ ਮਨੀ ਸਿੰਘ ਜੀ ਨੇ ਇੱਕ ਓਅੰਕਾਰ ਸ਼ਬਦ ਸੁਣਿਆ, ਊੜੇ ਦਾ ਮੂੰਹ ਖੁੱਲ੍ਹਾ ਰੱਖ ਕੇ ਇੱਕ ਓਅੰਕਾਰ ਲਿਖਿਆ, ਅੰਮ੍ਰਿਤ ਵੇਲੇ ਦਾ ਸਮਾਂ 48 ਸਿੱਖਾਂ ਨੂੰ ਸਾਹਮਣੇ ਬਿਠਾ ਕੇ ਦੋ ਲਿਖਾਰੀ ਲਾ ਕੇ ਸ਼ਹੀਦ ਪੁੱਤਰਾਂ ਦੇ ਪਿਤਾ, ਸ਼ਹੀਦ ਪਿਤਾ ਦੇ ਪੁੱਤਰ, ਚਮਕੌਰ ਦੀ ਗੜੀ ਦੇ ਜੇਤੂ ਜਰਨੈਲ ਨੂਰ ਹਰਦਰ ਜਸ਼ਨ ਚੋਜੀ ਪ੍ਰੀਤਮ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਮਦਮੇ ਨਗਰ ਵਿੱਚ ਬਹਿ ਕੇ ਇੱਕ ਓਅੰਕਾਰ ਤੋਂ ਲੈ ਕੇ 18-10-20 ਤੱਕ ਖਾਲਸੇ ਨੂੰ ਇੱਕ ਇੱਕ ਅੱਖਰ ਦੇ ਅਰਥ ਪੜਾ ਕੇ ਗੁਰਬਾਣੀ ਦਾ ਸਰੂਪ ਲੈ ਕੇ ਖਾਲਸੇ ਨੂੰ ਬਾਣੀ ਦੀ ਸੰਥਿਆ ਦੇ ਕੇ ਦਮਦਮੇ ਟਕਸਾਲ ਦੀ ਸ਼ੁਰੂਆਤ ਕਲਗੀਧਰ ਪਾਤਸ਼ਾਹ ਇਹ ਕਰਦੇ ਨੇ। ਪੁੱਜ ਕੇ ਦਮਦਮੇ ਜੀ ਗੁਰਾਂ ਨੇ ਗੁਰੂ ਗ੍ਰੰਥ ਲਿਖਾਇਆ, 48 ਸਿੰਘਾਂ ਨੂੰ ਸਾਰਾ ਅਰਥ ਸਹਿਤ ਸੁਣਾਇਆ, 48 ਸਿੰਘਾਂ ਨੂੰ ਸਾਰਾ ਅਰਥ ਸਹਿਤ ਸੁਣਾਇਆ, ਬਾਣੀ ਸੁਣਿਆ ਪ੍ਰੀਤਮ ਤੋਂ, ਜੋ ਸੁਣਿਆ ਪ੍ਰੀਤਮ ਤੋਂ, ਜੋ ਸੁਣਿਆ ਪ੍ਰੀਤਮ ਤੋਂ, ਸਿੱਖਿਆ ਹਿਰਦੇ ਵਿੱਚ ਵਸਾਈ, ਸਿੱਖਿਆ ਹਿਰਦੇ ਵਿੱਚ ਵਸਾਈ, ਟਕਸਾਲ ਦਮਦਮੀ ਜੋ ਕਲਗੀਧਰ ਨੇ ਆਪ ਚਲਾਈ, ਟਕਸਾਲ ਦਮਦਮੀ ਜੋ ਕਲਗੀਧਰ ਨੇ ਆਪ ਚਲਾਈ। ਭਾਈ ਮਨੀ ਸਿੰਘ ਜੀ, ਮਨੀ ਸਿੰਘ ਜੀ, ਮਨੀ ਸਿੰਘ ਜੀ, ਧੰਨ ਭਾਈ ਮਨੀ ਸਿੰਘ ਜੀ, ਬਾਣੀ ਸੋਧ ਸੋਧ ਕੇ ਲਿਖਦੇ ਪੁੱਤਰਾਂ ਦੇ ਦਾਨੀ ਤੋਂ, ਖਾਲਸੇ ਲੈ ਸੰਥਿਆ ਸਿੱਖਦੇ ਪੁੱਤਰਾਂ ਦੇ ਦਾਨੀ ਤੋਂ, ਖਾਲਸੇ ਲੈ ਸੰਥਿਆ ਸਿੱਖਦੇ ਬਾਣੀ ਵਿਸਰਾ, ਬਾਣੀ ਵਿਸਰਾਮਾ ਦੀ, ਬਾਣੀ ਵਿਸਰਾਮਾ ਦੀ, ਬਾਣੀ ਗੁਰਾਨੇ ਗੂੜ ਰਮਜ ਸਮਝਾਈ, ਗੁਰਾਨੇ ਗੂੜ ਰਮਜ ਸਮਝਾਈ, ਟਕਸਾਲ ਦਮਦਮੀ ਜੋ ਕਲਗੀਧਰ ਨੇ ਆਪ ਚਲਾਈ, ਟਕਸਾਲ ਦਮਦਮੀ ਜੋ ਕਲਗੀਧਰ ਨੇ ਆਪ ਚਲਾਈ।
ਅਰਥਾਂ ਨੂੰ ਸਮਝਣ ਲਈ ਸਮਝਣ ਲਈ ਸਮਝਣ ਲਈ ਅਰਥਾਂ ਨੂੰ ਸਮਝਣ ਲਈ ਬੁੱਧੀਮਾਨ ਦੀਪ ਸਿੰਘ ਸੂਰਾ ਉਹ ਬਲੀ ਬਹਾਦਰ ਸੀ ਸਾਰੇ ਗੁਣਾਂ ਨਾਲ ਭਰਪੂਰਾ ਉਹ ਬਲੀ ਬਹਾਦਰ ਸੀ ਸਾਰੇ ਗੁਣਾਂ ਨਾਲ ਭਰਪੂਰਾ ਫੜ ਕਲਮਤ ਖੰਡੇ ਨੂੰ ਫੜ ਕਲਮਤ ਖੰਡੇ ਨੂੰ ਫੜ ਕਲਮਤ ਖੰਡੇ ਨੂੰ ਮਰਦ ਨੇ ਔੜਕ ਪ੍ਰੀਤ ਨਿਭਾਈ ਮਰਦ ਨੇ ਔੜਕ ਪ੍ਰੀਤ ਨਿਭਾਈ ਟਕਸਾਲ ਦਮ ਦਮੀ ਜੋ ਕਲਗੀਧਰ ਨੇ ਆਪ ਚਲਾਈ ਟਕਸਾਲ ਦਮ ਦਮੀ ਜੋ ਕਲਗੀਧਰ ਨੇ ਆਪ ਚਲਾਈ ਖਾਣ ਹੈ ਵਿਦਿਆ ਦੀ ਵਿਦਿਆ ਦੀ ਵਿਦਿਆ ਦੀ ਇਹ ਖਾਣ ਹੈ ਵਿਦਿਆ ਦੀ ਪੈਦਾ ਕਰਦੀ ਮੋਤੀ ਹੀਰੇ ਚਮਕਣ ਵਿੱਚ ਦੁਨੀਆਂ ਦੇ ਬਣ ਵਿਦਵਾਨ ਖਾਲਸੇ ਹੀਰੇ ਚਮਕਣ ਵਿੱਚ ਦੁਨੀਆਂ ਦੇ ਬਣ ਵਿਦਵਾਨ ਖਾਲਸੇ ਹੀਰੇ ਸੁਣ ਕਥਾ ਨਿਰਾਲੀ ਨੂੰ ਸੁਣ ਕਥਾ ਨਿਰਾਲੀ ਨੂੰ ਸੁਣ ਕਥਾ ਨਿਰਾਲੀ ਨੂੰ ਨੂਰ ਨੇ ਜਗਾਈ ਨੂਰ ਨੇ ਫਿਰਦੇ ਜੋਤ ਜਗਾਈ ਟਕਸਾਲ ਦਮ ਦਮੀ ਜੋ ਕਲਗੀਧਰ ਨੇ ਆਪ ਚਲਾਈ ਟਕਸਾਲ ਦਮ ਦਮੀ ਜੋ ਕਲਗੀਧਰ ਨੇ ਆਪ ਚਲਾਈ ਕਲਗੀਧਰ ਨੇ ਆਪ ਚਲਾਈ ਕਲਗੀਧਰ ਨੇ ਆਪ ਚਲਾਈ ਕਲਗੀਧਰ ਨੇ ਆਪ ਚਲਾਈ ਹਜ਼ੂਰ ਨੇ ਇੱਕ ਓਅੰਕਾਰ ਤੋਂ ਲੈ ਕੇ 18-10-20 ਤੱਕ ਅੰਮ੍ਰਿਤਮੇ ਬਾਣੀ ਦੀ ਸੰਥਿਆ ਦਿੱਤੀ ਹੈ। ਇੱਕ ਓਅੰਕਾਰ ਤੋਂ ਪ੍ਰਾਰੰਭ ਕੀਤਾ ਨਾਨਕ ਨਦਰੀ ਨਦਰ ਨਿਹਾਲ ਤੱਕ, ਇੱਕ ਓਅੰਕਾਰ ਸ਼ਬਦ ਤੋਂ ਲੈ ਕੇ ਨਾਨਕ ਨਦਰੀ ਨਦਰ ਨਿਹਾਲ ਤੱਕ ਜਪ ਬਾਣੀ ਲਿਖੀ। ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ ਸਾਰੀਆਂ ਬਾਣੀਆਂ ਦੇ ਵਿੱਚੋਂ ਕੇਵਲ ਇੱਕ ਐਸੀ ਬਾਣੀ ਹੈ ਜਿਹਦੇ ਪ੍ਰਾਰੰਭ ਵਿੱਚ ਨਾ ਕਿਸੇ ਗੁਰੂ ਸਾਹਿਬ ਦਾ ਨਾਮ ਹੈ, ਨਾ ਕਿਸੇ ਮਹੱਲੇ ਦੀ ਮੋਹਰ ਹੈ, ਨਾ ਕਿਸੇ ਰਾਗ ਦਾ ਨਾਮ। ਇਹ ਬਾਣੀ ਕੇਵਲ ਇੱਕ ਓਅੰਕਾਰ ਤੋਂ ਪ੍ਰਾਰੰਭ ਹੁੰਦੀ। ਕਹਿਣ ਦਾ ਭਾਵ, ਹਜ਼ੂਰ ਜੀ ਦਾ ਵਿਚਾਰ ਇਹ ਕਿ ਵਾਹਿਗੁਰੂ ਦੇ ਚਰਨਾਂ ਨਾਲ ਪਿਆਰ ਕਰਨ ਵਾਲਾ ਕੋਈ ਵੀ ਜਗਿਆਸੂ ਅਭਿਆਸੀ ਕਿਸੇ ਵੀ ਧਰਮ ਦਾ ਚੌਂਕੜਾ ਲਗਾ ਕੇ ਬੈਠੇ, ਬਾਣੀ ਪੜ੍ਹਨ ਲੱਗੇ, ਸੁਰਤ ਇਕਾਗਰ ਕਰੇ, ਨੇਤਰ ਬੰਦ ਕਰਕੇ ਆਪਣੀ ਰਸਨਾ ਤੋਂ ਕਹੇ ਇੱਕ ਓਅੰਕਾਰ, ਇਹਦਾ ਧਿਆਨ ਇੱਕ ਵਿੱਚ ਜਾਵੇ। ਮਹਾਰਾਜ ਨੇ ਇੱਕ ਓਅੰਕਾਰ ਤੋਂ ਲੈ ਕੇ 18-10-10-20 ਤੱਕ 38 ਪੌੜੀਆਂ ਲਿਖੀਆਂ। ਅੰਮ੍ਰਿਤ ਵੇਲੇ ਤੋਂ ਥੋੜਾ ਸਮਾਂ ਬਾਅਦ ਮਹਾਰਾਜ ਬਾਣੀ ਲਿਖਾਇਆ ਕਰਦੇ ਸਨ। ਔਰ ਜਿਉਂ ਜਿਉਂ ਸੂਰਜ ਢਲਣਾ ਸ਼ੁਰੂ ਹੋ ਜਾਣਾ, ਸੰਧਿਆ ਦੇ ਵੱਲ ਨੂੰ ਸਮਾਂ ਆਉਣਾ, ਜਿਹੜੀ ਬਾਣੀ ਅੰਮ੍ਰਿਤ ਵੇਲੇ ਤੋਂ ਬਾਅਦ ਲਿਖੀ ਜਾਇਆ ਕਰਦੀ ਸੀ, ਮਹਾਰਾਜ ਉਸ ਬਾਣੀ ਦੀ ਸੰਥਿਆ ਦਿਆ ਕਰਦੇ ਸਨ, ਉਹਦੇ ਅਰਥ ਸ਼ਾਮ ਦੇ ਵੇਲੇ ਪੜਾਇਆ ਕਰਦੇ ਸਨ। ਸਵੇਰੇ ਵੇਲੇ ਬਾਣੀ ਲਿਖਣੀ, ਸ਼ਾਮ ਦੇ ਵੇਲੇ ਮਹਾਰਾਜ ਅਰਥ ਪੜਾਇਆ ਕਰਦੇ ਸਨ। ਹਜ਼ੂਰ ਨੇ ਆਖਿਆ ਸਿੱਖੋ 38 ਪੌੜੀਆਂ ਨੇ। ਕਿੰਨੀਆਂ ਪੌੜੀਆਂ ਵਿੱਚ ਗੁਰੂ ਨਾਨਕ ਸਾਹਿਬ ਜੀ ਦਾ ਨਾਮ ਨਹੀਂ ਆਉਂਦਾ? 38 ਪੌੜੀਆਂ ਵਿੱਚੋਂ ਕਿੰਨੀਆਂ ਪੌੜੀਆਂ ਐਸੀਆਂ ਨੇ ਜਿਨ੍ਹਾਂ ਵਿੱਚ ਨਾਮ ਨਹੀਂ ਆਉਂਦਾ? ਸਿੱਖ ਪੜ੍ਹਦੇ ਗਏ, ਸ਼ਬਦ ਪੜ੍ਹਿਆ, ਤੀਰਥ ਨਾਵਾ ਜੇ ਤਿਸ ਭਾਵਾ, ਵਿਣ ਭਾਣੇ ਕੇ ਨਾਏ ਕਰੀ, ਜੇ ਤੀਸਰਠ ਉਪਾਈ ਵੇਖਾ, ਵਿਣ ਕਰਮਾਂ ਕੇ ਮਿਲੈ ਲਈ, ਮਤ ਵਿੱਚ ਰਤਨ ਜਵਾਹਰ ਮਾਣਿਕ, ਜੇ ਇੱਕ ਗੁਰ ਕੀ ਸਿੱਖ ਸੁਣੀ ਗੁਰਾ, ਇੱਕ ਦੇਹ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਇਸ ਸਾਰੇ ਸ਼ਬਦ ਵਿੱਚ ਨਾਮ ਨਹੀਂ। ਇਦੋਂ ਅਗੇੜਲੇ ਸ਼ਬਦ ਪੜ੍ਹਦੇ ਜਾਈਏ, ਸ਼ਬਦ ਆਏਗਾ ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੇ ਪਿੱਛੇ ਪਛਤਾਏ, ਕਾਗਦ ਕਲਮ ਨਾ ਲਿਖਣ ਹਾਰ, ਮੰਨੇ ਕਾ ਬਹਿ ਕਰਨ ਵਿਚਾਰ, ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਇਸ ਸਾਰੇ ਸ਼ਬਦ ਵਿੱਚ ਨਾਮ ਨਹੀਂ। ਵਿਸਥਾਰ ਵੀ ਜਾਈਏ ਸਮਾਂ ਵਧੇਰੇ ਲੱਗੇਗਾ। 38 ਪੌੜੀਆਂ ਵਿੱਚੋਂ 12 ਪੌੜੀਆਂ ਐਸੀਆਂ ਨੇ ਜਿਨ੍ਹਾਂ ਵਿੱਚ ਨਾਮ ਨਹੀਂ ਆਉਂਦਾ। ਬਾਣੀ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ। ਹਜ਼ੂਰ ਨੇ ਆਖਿਆ ਸਾਰੇ ਜਪਜੀ ਸਾਹਿਬ ਦੇ ਵਿੱਚ ਚਾਰ ਪੱਪੇ ਇੱਕ ਜਗ੍ਹਾ ਤੇ ਕਿੱਥੇ ਆਉਂਦੇ ਹਨ? ਸਿੱਖਾਂ ਨੇ ਫਿਰ ਧਿਆਨ ਕੇਂਦਰਿਤ ਕਰਕੇ ਬਾਣੀ ਦਾ ਜਾਪ ਕੀਤਾ। ਪੜ੍ਹਦੇ ਗਏ, ਸ਼ਬਦ ਪੜਿਆ, ਅਸੰਖ ਮੂਰਖ ਅੰਧ ਘੋਰ, ਅਸੰਖ ਚੋਰ ਹਰਾਮ ਖੋਰ, ਅਸੰਖ ਅਮਰ ਕਰ ਜਾਹੇ ਜੋਰ, ਅਸੰਖ ਗਲ ਵੱਡ ਹੱਤਿਆ ਕਮਾਹੇ, ਅਸੰਖ ਪਾਪੀ ਪਾਪ ਕਰ ਜਾਹੇ। ਇਸ ਤੁਕ ਵਿੱਚ ਹਜ਼ੂਰ ਨੇ ਆਖਿਆ ਚਾਰ ਪੱਪੇ ਇੱਕੇ ਤੁਕ ਵਿੱਚ ਇੱਕੇ ਜਗ੍ਹਾ ਤੇ ਇਕੱਠੇ ਆਉਂਦੇ ਨੇ। ਮਹਾਰਾਜ ਨੇ ਫਿਰ ਇਹਦੀ ਕਥਾ ਕੀਤੀ। ਹਜ਼ੂਰ ਨੇ ਫਿਰ ਬਚਨ ਕੀਤਾ, ਸਿੱਖੋ 4,977 ਅੱਖਰ ਨੇ ਜਪਜੀ ਸਾਹਿਬ ਦੇ। ਸਾਰੇ ਜਪਜੀ ਸਾਹਿਬ ਦੇ ਵਿੱਚ ਬਿੰਦੀ ਦਾ ਇਸਤੇਮਾਲ ਧੰਨ ਗੁਰੂ ਨਾਨਕ ਸਾਹਿਬ ਨੇ ਕਿੰਨੀ ਵਾਰੀ ਕੀਤਾ?
एक ओंकार तो लैके सिख पढ़ते गए 37 पौड़ियां पढ़ लिया 38वीं पौड़ी पढ़ी जत पहारा तीर्ज सुनियार अहरण मत वेद हथियार पाओ खला अग्न तपताओ भांडा पाओ अमृत तित टाल जदों भांडा शब्द क्या पब्बे नूं कन्नां उत्ते बिंदी लगी भांडा सारे जपजी साहिब दे विच एक वार बिंदी दा इस्तेमाल कीता हजूर सच्चे पातशाह ने जप जप तो बाद सोदर दा शब्द सोदर तो उपरंत सो पुरख दा शब्द फिर सुखेला ए तरतीब दूजी वारी दित्ती गई धन गुरु गोबिंद सिंह महाराज वल्लों पहली बार तरतीब गुरु अर्जन देव महाराज ने दित्ती ओ तरतीब सी जप सोदर सुखेला फिर राग श्री राग गुरु गोबिंद सिंह महाराज ने जो तरतीब दित्ती जप सोदर सो पुरख फिर सुखेला फिर राग शुरू कीते ने एक ओंकार तो लैके 18-10-20 तक 36 महापुरखां दी बाणी 31 रागां विच लिख के महाराज ने बाणी वाला ग्रंथ संपूर्ण कीता आ जिहड़ा बाबा फ्रिज विच बैठा है इहने गुरबाणी उत्ते एक शंका कीता किंतु कीता इह आखण लगा गुरबाणी अज दी साइंस दे मुताबक गलत हो गई जी बाणी कहिंदी है नरू मरै नर काम ना आवै पशु मरै दस काज सवारे नाल ही शुरू हो जांदा तेरा चम नहीं किसे काम आउणा पशुआं दे हड्ड वेख दे विरले विरले किसे ने अर्थ विचारे ने बाणी विचारिए जीओ विरले विरले ने किसे ने अर्थ पढ़े इन्हां ने कहा जी गुरबाणी कहिंदी है बंदा मर जा बंदा काम नहीं आउंदा पर मनुख दी अखां काम आ रहियां ने शरीर दे काम अंग जिहड़े ने काम आउंदे पए ने पर धन गुरु गोबिंद सिंह महाराज ने बाणी दे अर्थ पढ़ाए खालसे ने हजूर ने कहा नरू मरै नर काम ना आवे नरू दा भाव इंसानियत नर दा भाव इंसान नरू मरै नर काम ना आवे इंसान विचों इंसानियत मर गई है किसे काम दा नहीं नरू मरै नर काम ना आवे पशु मरै अगड़े दे विचों पशुआं वाली बिरती मर जाए दस काज सवारे ए पशुआं वाले काम करने बंद कर देवे पैड़ा वेखना बंद करे पैड़ा सुनना बंद करे मेरे मोहन श्रवणी यह ना सुनाए साकत गीत नाद धुन गावत बोलत बोल अजाए महाराज ने कहा इदां दे गीत ना सुन जेड़े गीत तेरे अंदर दे रस नूं भंग करन इदां दा पहरावा ना पा जेड़ा पहरावा तेरे शरीर नूं तंग करे मन नूं वकारां दी अग विच लै जावे महाराज ने कहा इदां दा नशा ना कर जिस नशे नूं करन दे नाल मत तेरी बाहर आ जाए तू अपने जीआं नूं माड़ा बोली जावे महाराज ने कहा पशुआं वाले काम ने करतूत पशु की मानस जात लोक पचारा करे दिन रात अगर पशुआं वाले भेख करना बंद कर देवे पशुआं वाले काम करने बंद कर देवे महाराज ने कहा यही इंसान कई काम सवार सकदा है पशु मरे दस काज सवार अर्थ गुरु गोबिंद सिंह महाराज ने कीते सत संगत सुनने वाले सिख होण ते कथा गुरु गोबिंद सिंह महाराज ने कीती होवे सुनने वाले सारे दे सारे मुक्त हो गए ज्ञानी तो ब्रह्म ज्ञानी बन गए एक ओंकार तो लैके 18-10-20 तक एक एक अक्षर दे अर्थ पढ़े अज भी किसी के घर में पुत्र पैदा होवे जां पुत्र की अरदास करनी होवे फिर ही कहा जाता है पुत्ती गंढ पवे संसार महाराज पुत्र दिओ तुहाडा ही बचन है पुत्ती गंढ पवे संसार ते पुत्रां नाल संसार नाल सांझ पैंदी है इत्थे सवाल है कि पुत्रां नाल ही संसार नाल सांझ पैंदी श्री गुरु ग्रंथ साहिब जी नूं पुछो महाराज कहिंदे नहीं सतगुरु कहिंदे मैं कहिंदा धीआं नाल भी संसार नाल सांझ पैंदी हजूर जी ने बाणी दे अर्थ खालसे नूं पढ़ाए पुत्ती गंढ पवै संसार पहला पप्पा पप्पे नूं औंकड़ ए पुत्र दा प्रतीक है मगर तत्ता तत्ते नूं बिहारी उत्ते बिंदी इहदा उचारण बनेगा ती इहदा अर्थ बनेगा ती महाराज ने कहा कल्ले पुत्रां नाल नहीं पुत्ती गंढ पवै संसार पुत्रां अते धीआं नाल संसार नाल सांझ पैंदी है गुरबाणी इक पक्षी नहीं गुरबाणी सर्व पक्षी अठ महीने के लगभग समा लगा बाणी वाला ग्रंथ संपूर्ण हो गया शब्द प्रकाश किया गया शुकराने की अरदास की गई पहली बार हरिमंदर साहब दे विच शब्द प्रकाश होया हुक्मनामा लिया 98 साल की उम्र के ब्रह्म ज्ञानी बाबा बुढ़ा साहब जी सुखी महला पंजवां संतां के कारज आप खलोया हर काम करावन आया राम तरत सुहावी ताल सुहावा विच अमृत जल छाया राम ये सिख धर्म का प्रथम हुक्मनामा है दूजी वारी जदों शब्द बाणी वाला स्वरूप लिखा गया दूजी वार हुक्मनामा लिया सरदार जस्सा सिंह रामगढ़िया के पिता सरदार भगवान सिंह ने वाक आया सी खुलिया कर्म कृपा पई ठाकुर कीर्तन हर हर गाई श्रम थाका पाए बिश्रामा मिट गई सगली ताई अब मुख जीवन पदवी पाई हजूर शुकराने विच उठ के खड़े हुए महाराज ने कहा जिन्नी समगरी वध गई है एक सरोवर बना के जल प्रवाह कर दी जाए उहदे विच ते नाम रखा जावे सरोवर दा लिखण सार गुरु की कांछी विच बैल बुद्धि वाला मनुख भी आवे सरोवर विच इशनान करे गुरु उहदे हिरदे विच ज्ञान दा दीवा बाले
ਜਿਹੜਾ ਇਸ ਮਹਾਰਾਜ ਨੇ ਕਿਹਾ ਇਸ ਸਰੋਵਰ ਦੀ ਪਰਿਕਰਮਾ ਦੇ ਵਿੱਚ ਪੰਜਾਬੀ ਦੀ 35 ਲਿਖ ਦਿਓ, ਜਿਹਨੂੰ ਵਿਦਿਆ ਨਹੀਂ ਆਉਂਦੀ ਗੁਰੂ ਕੀ ਕਾਂਛੀ ਵਿੱਚ ਆਵੇ, ਦਮਦਮਾ ਸਾਹਿਬ ਆਵੇ, ਸਰੋਵਰ ਵਿੱਚ ਇਸ਼ਨਾਨ ਉਪਰੰਤ ਆ 35 ਵੱਲ ਵੇਖ ਕੇ ਹੇਠਾਂ ਲਿਖਣ ਦੀ ਕੋਸ਼ਿਸ਼ ਕਰੇ, ਗੁਰੂ ਉਹਦੇ ਹਿਰਦੇ ਵਿੱਚ ਗਿਆਨ ਦਾ ਦੀਵਾ ਬਾਲੇਗਾ। ਲਿਖਣ ਸਰ ਸਾਹਿਬ ਸਰੋਵਰ ਤਿਆਰ ਕਰਕੇ, ਬਾਣੀ ਦਾ ਗ੍ਰੰਥ ਸੰਪੂਰਨ ਕਰਕੇ, ਭਾਈ ਡੱਲੇ ਨੂੰ ਅੰਮ੍ਰਿਤ ਦੀ ਦਾਤ ਬਖਸ਼ਿਸ਼ ਕਰਕੇ ਭਾਈ ਡੱਲ ਸਿੰਘ ਬਣਾ ਕੇ, ਨੌ ਮਹੀਨੇ ਨੌ ਦਿਨ ਨੌ ਘੜੀਆਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਮਦਮਾ ਸਾਹਿਬ ਰਹਿ ਕੇ ਮਾਲਵੇ ਦੇ ਸਿੱਖਾਂ ਨੂੰ ਸਿੱਖੀ ਦ੍ਰਿੜ ਕਰਵਾ ਕੇ ਤੁਰਨ ਲੱਗੇ। ਦੋ ਸਿੱਖ ਪਾਤਸ਼ਾਹ ਦੇ ਸਨਮੁਖ ਹੋਏ, ਭਾਈ ਮਨੀ ਸਿੰਘ, ਭਾਈ ਦੀਪ ਸਿੰਘ। ਇਹਨਾਂ ਨੇ ਗੁਰਬਾਣੀ ਲਿਖਣ ਦੇ ਵਿੱਚ ਮਹਾਨ ਸੇਵਾ ਨਿਭਾਈ। ਪਾਤਸ਼ਾਹ ਨੇ ਕਿਹਾ ਹਜ਼ੂਰ ਦੇ ਕੋਲ ਸਾਹਮਣੇ ਸਿੱਖਾਂ ਨੇ ਆਖਿਆ ਮਹਾਰਾਜ ਸਾਨੂੰ ਕੀ ਹੁਕਮ? ਇਤਿਹਾਸ ਕਹਿੰਦਾ ਹਜ਼ੂਰ ਨੇ ਇਹਨਾਂ ਨੂੰ ਦੋ ਸਿਰੋ ਪਾਓ ਦਿੱਤੇ। ਇੱਕ ਸਿਰੋ ਪਾਓ ਭਾਈ ਮਨੀ ਸਿੰਘ ਦੇ ਗਲ ਵਿੱਚ ਪਾਇਆ, ਇੱਕ ਸਿਰੋ ਪਾਓ ਭਾਈ ਦੀਪ ਸਿੰਘ ਦੇ ਗਲ ਵਿੱਚ ਪਾਇਆ। ਸਿਰੋ ਪਾਓ ਉਦੋਂ ਦਿੱਤਾ ਜਾਂਦਾ ਜਦੋਂ ਕਿਸੇ ਨੇ ਕੋਈ ਸੇਵਾ ਨਿਭਾ ਦਿੱਤੀ ਹੋਵੇ ਜਾਂ ਜਦੋਂ ਕਿਸੇ ਨੂੰ ਕੋਈ ਸੇਵਾ ਸੌਂਪਣੀ ਹੋਵੇ। ਅੱਜ ਕਦੋਂ ਦਿੱਤਾ ਜਾਂਦਾ? ਜਦੋਂ ਕੋਈ ਵੋਟਾਂ ਵਿੱਚ ਜਿੱਤ ਕੇ ਜਾਂ ਜਦੋਂ ਕੋਈ ਵੋਟਾਂ ਮੰਗਣ ਆਵੇ ਜਾਂ ਜਦੋਂ ਕੋਈ ਬੰਦਾ ਇੱਕ ਪਾਰਟੀ ਛੱਡ ਕੇ ਦੂਜੀ ਪਾਰਟੀ ਵਿੱਚ ਸ਼ਾਮਲ ਹੋਵੇ ਉਦੋਂ ਸਿਰੋ ਪਾਓ ਦਿੱਤਾ ਜਾਂਦਾ ਹੈ। ਗੁਰੂ ਘਰ ਦੀ ਬਖਸ਼ਿਸ਼ ਚਲੀ ਕਿੱਥੇ ਗਈ? ਪਰ ਸਿੱਖ ਧਰਮ ਦੀ ਇਹ ਸਨਮਾਨ ਜੋ ਬਖਸ਼ਿਸ਼ ਹੈ ਸਿਰੋ ਪਾਓ, ਇਹ ਗੁਰੂ ਦੀ ਗੋਦ ਵਿੱਚ ਕੇਵਲ ਉਹਨਾਂ ਨੂੰ ਦਿੱਤੀ ਜਾ ਸਕਦੀ ਜਿਹਨਾਂ ਗੁਰੂ ਦੀ ਸੇਵਾ ਲਈ ਕੋਈ ਮਹਾਨ ਕਾਰਜ ਕੀਤਾ। ਹਜ਼ੂਰ ਨੇ ਆਖਿਆ ਭਾਈ ਮਨੀ ਸਿੰਘ ਤੇ ਦੀਪ ਸਿੰਘ ਤੁਹਾਨੂੰ ਉਹ ਸਿਰੋ ਪਾਓ ਤਾਂ ਦਿੱਤਾ ਗਿਆ, ਇੱਕ ਇੱਕ ਸੇਵਾ ਤੁਸੀਂ ਨਿਭਾ ਦਿੱਤੀ ਹੈ, ਇੱਕ ਇੱਕ ਸੇਵਾ ਅਸੀਂ ਤੁਹਾਨੂੰ ਸੌਂਪਣ ਲੱਗੇ ਹਾਂ। ਭਾਈ ਮਨੀ ਸਿੰਘ ਤੁਸੀਂ ਮਾਲਵੇ ਦੇ ਰਹਿਣ ਵਾਲੇ ਹੋ, ਤੁਹਾਨੂੰ ਮਾਝੇ ਦੇ ਗੁਰਦੁਆਰੇ ਦੀ ਸੇਵਾ। ਦੀਪ ਸਿੰਘ ਤੁਸੀਂ ਮਾਝੇ ਦੇ ਰਹਿਣ ਵਾਲੇ ਹੋ, ਤੁਹਾਨੂੰ ਮਾਲਵੇ ਦੇ ਗੁਰਦੁਆਰੇ ਦੀ ਸੇਵਾ। ਇੱਥੇ ਰਹਿ ਕੇ ਤੁਸੀਂ ਬਾਣੀ ਦੇ ਅਰਥ ਪੜਾਓ, ਜੋ ਤੁਸੀਂ ਸੁਣਿਆ ਇਹ ਅੱਗੇ ਪੜਾਓ, ਵਿਦਿਆ ਪੜਾਈ ਜਾਵੇ। ਗੁਰਬਾਣੀ ਲਿਖਣ ਦਾ ਕਾਰਜ ਰੁਕਣਾ ਨਹੀਂ ਚਾਹੀਦਾ, ਇਸ ਗੁਰਬਾਣੀ ਨੂੰ ਸੀਸ ਝੁਕਾਉਣਾ ਲੋੜ ਪਵੇ। ਇਸ ਕੇਸਰੀ ਨਿਸ਼ਾਨ ਸਾਹਿਬ ਤੋਂ ਆਪਾਂ ਵੀ ਕੁਰਬਾਨ ਕਰਨਾ। ਭਾਈ ਮਨੀ ਸਿੰਘ ਬੰਦ ਬੰਦ ਕੱਟਿਆ ਜਾਏ, ਸਿਮਰਨ ਦੇ ਚੌਂਕੜੇ ਵਿੱਚ ਵਿਘਣ ਨਹੀਂ ਪੈਣਾ ਚਾਹੀਦਾ। ਹਜ਼ੂਰ ਇਹਨਾਂ ਸਿੱਖਾਂ ਨੂੰ ਬਖਸ਼ਿਸ਼ਾਂ ਦੇ ਕੇ ਚਲੇ ਗਏ। ਜਿਹੜੀ ਬੀੜ ਇੱਥੇ ਲਿਖੀ ਗਈ ਉਸ ਬੀੜ ਦਾ ਨਾਮ ਸੀ ਦਮਦਮੀ ਬੀੜ। ਉਸੇ ਬੀੜ ਦਾ ਪ੍ਰਕਾਸ਼ ਹਜ਼ੂਰ ਸਾਹਿਬ ਕਰਕੇ ਹਜ਼ੂਰ ਨੇ ਕਿਹਾ ਅੱਗੇ ਭਾਈ ਅਕਾਲ ਕੀ ਤਬਾ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਭਾਈ ਮਨੀ ਸਿੰਘ ਮਾਝੇ ਦੇ ਇਲਾਕੇ ਵਿੱਚ ਆ ਕੇ ਦਰਬਾਰ ਸਾਹਿਬ ਆ ਕੇ ਸੇਵਾ ਕਰਨ ਲੱਗੇ। ਬਾਬਾ ਦੀਪ ਸਿੰਘ ਜੀ ਦਮਦਮਾ ਸਾਹਿਬ ਰਹੇ ਨੇ 1707 ਤੋਂ ਲੈ ਕੇ 1757 ਤੱਕ, ਲਗਾਤਾਰ 50 ਸਾਲ। ਚਾਰ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਵੱਖਰੀਆਂ ਵੱਖਰੀਆਂ ਭਾਸ਼ਾਵਾਂ ਵਿੱਚ ਲਿਖੇ, ਇੱਕ ਸਰੂਪ ਅਰਬੀ ਭਾਸ਼ਾ ਵਿੱਚ ਲਿਖੇ। ਉਹ ਅੱਜ ਵੀ ਇਸਲਾਮ ਧਰਮ ਦੀਆਂ ਅਰਬ ਕੰਟਰੀਆਂ ਵਿੱਚ ਗੁਰਬਾਣੀ ਦਾ ਪ੍ਰਚਾਰ ਕਰ ਰਹੇ ਨੇ ਸਤਿਗੁਰੂ। ਇੱਕ ਸਰੂਪ ਗੁਰਮੁਖੀ ਭਾਸ਼ਾ ਵਿੱਚ ਲਿਖਿਆ ਗਿਆ, ਉਹ ਅੱਜ ਵੀ ਸਰੂਪ ਸ੍ਰੀ ਅਕਾਲ ਤਖਤ ਸਾਹਿਬ ਦੇ ਤੋਸ਼ੇਖਾਨੇ ਵਿੱਚ ਬਿਰਾਜਮਾਨ ਹੈ। ਇੱਕ ਸਾਲ ਵਿੱਚ ਹਰਿਮੰਦਰ ਸਾਹਿਬ ਉਹ ਸਰੂਪ 5 ਵਾਰ ਪ੍ਰਕਾਸ਼ ਕੀਤਾ ਜਾਂਦਾ, ਜਿਸ ਦਿਨ ਹਰਿਮੰਦਰ ਸਾਹਿਬ ਜਲਾਉ ਸੱਜਦਾ, ਸੋਨੇ ਦੇ ਕਈਆਂ ਬਰਤਨ ਮਹਾਰਾਜ ਜੀ ਦੇ ਸਾਹਮਣੇ ਰੱਖੇ ਜਾਂਦੇ ਨੇ, ਉਸ ਦਿਨ ਉਹ ਬਾਬਾ ਜੀ ਦੇ ਹੱਥੀਂ ਲਿਖਿਆ ਸਰੂਪ ਪ੍ਰਕਾਸ਼ ਕੀਤਾ ਜਾਂਦਾ। ਸਮਾਂ ਆਇਆ 1757 ਈਸਵੀ ਦਾ, 50 ਸਾਲ ਮਰਦ ਨੇ ਕਲਮ ਵੀ ਚਲਾਈ, ਬਾਬਾ ਬੰਦਾ ਸਿੰਘ ਜੀ ਦੇ ਨਾਲ ਜੰਗ ਦੇ ਮੈਦਾਨ ਵਿੱਚ ਹਿੱਸਾ ਵੀ ਲਿਆ। ਅਹਿਮਦ ਸ਼ਾਹ ਅਬਦਾਲੀ ਨੇ 1757 ਵਿੱਚ ਹਮਲਾ ਕੀਤਾ ਭਾਰਤ ਉੱਤੇ, ਜੋ ਉਹਨੇ ਲੁੱਟਿਆ ਖਾਲਸੇ ਨੇ ਵਾਪਸ ਕਰਵਾਇਆ। ਨਮੋਸ਼ੀ ਦੇ ਮਾਰੇ ਅਬਦਾਲੀ ਨੇ ਲਾਹੌਰ ਦਰਬਾਰ ਲਗਾ ਕੇ ਆਖਿਆ ਇਹ ਕੌਣ ਨੇ, ਸ਼ਿਕਾਇਤ ਹੋਈ ਹੈ ਸਿੱਖ ਨੇ, ਇਹਨਾਂ ਦਾ ਕੇਂਦਰੀ ਅਸਥਾਨ। ਸ਼ਿਕਾਇਤ ਕਰਨ ਵਾਲੇ ਨੇ ਆਖਿਆ ਹਰਿਮੰਦਰ ਸਾਹਿਬ। ਅਬਦਾਲੀ ਨੇ ਆਖਿਆ ਕਹੇ ਅਬਦਾਲੀ ਹਰਿਮੰਦਰ ਚੋਂ ਖਾਲਸੇ ਦਾ ਢਾਹ ਢੇਰੀ ਕਰੋ, ਇਹਦੇ ਚੀਥੜੇ ਉਡਾ ਦਿਓ, ਆਬੇ ਹਯਾਤ ਦਾ ਜੋ ਤਾਲ ਠਾਠਾ ਮਾਰਦਾ ਮਿੱਟੀ ਪਾ ਕੇ ਪੂਰੂ ਇਹਨੂੰ ਸਦਾ ਲਈ ਮਿਟਾ ਦਿਓ। ਸ਼ਿਕਾਇਤ ਹੋ ਗਈ, ਫੌਜਾਂ ਚਾੜੀਆਂ ਗਈਆਂ, ਦਰਬਾਰ ਸਾਹਿਬ ਜੀ ਦੀ ਬੇਅਦਬੀ ਸ਼ੁਰੂ ਹੋਈ, 40,000 ਫੌਜ ਨੇ ਆ ਕੇ ਘੇਰਾ ਪਾਇਆ। ਇਸ ਬੇਅਦਬੀ ਨੂੰ ਦੇਖਿਆ ਸਰਦਾਰ ਭਾਗ ਸਿੰਘ ਨੇ। ਸਰਦਾਰ ਭਾਗ ਸਿੰਘ ਮਾਲਵੇ ਵਿੱਚ ਜਾ ਕੇ ਹਾਜ਼ਰ ਹੋਇਆ, ਜਾ ਬਾਬਾ ਦੀਪ ਸਿੰਘ ਨੂੰ ਬੇਨਤੀ ਕੀਤੀ, ਫਤਿਹ ਬੜੀ ਮੱਧਮ ਆਵਾਜ਼ ਵਿੱਚ ਬੁਲਾਈ। ਸਿੱਖਾਂ ਨੇ ਕਿਹਾ ਸਿੱਖਾਂ ਸ਼ੱਕ ਪੈਂਦਾ ਗੁਰਧਾਮ ਉੱਤੇ ਮੁਸ਼ਕਲ ਬਣੀ, ਕੇਸਰੀ ਨਿਸ਼ਾਨ ਸਾਹਿਬ ਨੂੰ ਖਤਰਾ ਜਾਪਦਾ ਤੇਰੀ ਫਤਿਹ ਮੱਧਮ ਹੈ। ਸਿੱਖ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਤੁਰੇ, ਲੰਮੀਆਂ ਮੰਜ਼ਲਾਂ ਮਾਰ ਕੇ ਕਸੂਰਾ ਆਇਆ, ਉਹਦਾ ਚਿਹਰਾ ਏਦਾਂ ਜਾਪਦਾ ਜਿਵੇਂ ਫੁੱਲ ਕੁਮਲਾਇਆ, ਗੰਗਾ ਜਮਨਾ ਵਾਂਗਰਾਂ ਉਸ ਨੀਰ ਵਹਾਇਆ, ਫਤਿਹ ਬੁਲਾ ਕੇ ਸਿੰਘਾਂ ਨੂੰ ਇੰਜ ਆਖ ਸੁਣਾਇਆ, ਕਹਿੰਦਾ ਅੰਮ੍ਰਿਤਸਰ ਗੁਰਧਾਮ ਤੇ ਮੱਚ ਗਈ ਕੁਹਾਰੀ, ਦੁਸ਼ਮਣ ਚੜ ਕੇ ਆ ਗਿਆ ਕਿਤੋਂ ਮਾਰ ਉਡਾਰੀ, ਉਹਨੇ ਤਾਲ ਗੁਰਾਂ ਦਾ ਪੂਰ ਕੇ ਸੀਨੇ ਸੱਟ ਮਾਰੀ, ਅੱਜ ਬਣੇ ਗੁਰੂ ਦਰਬਾਰ ਦੇ ਗੱਲੜ ਪਟਵਾਰੀ ਸਿੰਘੋ, ਹਰਿਮੰਦਰ ਸਾਹਿਬ ਦੀ ਬੇਅਦਬੀ ਕਰਦਾ ਪਿਆ ਦੁਸ਼ਮਣ। ਬਾਬਾ ਦੀਪ ਸਿੰਘ ਨੇ ਕਲਮ ਟਿਕਾਈ, ਖੰਡਾ ਚੁੱਕਿਆ, ਰੋਹ ਵਿੱਚ ਮਰਦਾਂ ਨੂੰ ਵੰਗਾਰ ਕੇ ਆਖਿਆ ਦਮਦਮੀ ਟਕਸਾਲ ਦਾ ਮੁਖੀ ਬਾਬਾ, ਸੁਣ ਕੇ ਵਾਰਤਾ ਜੋਸ਼ ਵਿੱਚ ਆਇਆ ਏ, ਖੰਡਾ ਖਿੱਚ ਕੇ ਚੱਟ ਮਿਆਨ ਵਿੱਚੋਂ ਜਥੇਦਾਰ ਨੇ ਆਖ ਸੁਣਾਇਆ ਏ, ਦੁਨੀਆਂ ਉਹਨਾਂ ਨੂੰ ਸਦਾ ਪ੍ਰਣਾਮ ਕਰਦੀ ਜਿਨ੍ਹਾਂ ਤਲੀ ਤੇ ਸੀਸ ਟਿਕਾਇਆ ਏ, ਮੌਤ ਵਰੇਗਾ ਨੂਰ ਜੀ ਬਿਰਧ ਬਾਬਾ, ਚਾਲਾ ਗੁਰੂ ਦਰਬਾਰ ਵੱਲ ਪਾਇਆ ਏ। ਸ਼ਹੀਦਾਂ ਦੀ ਜੰਗ ਨੂੰ ਨਾਲ ਲੈ ਕੇ ਬਾਬਾ ਦੀਪ ਸਿੰਘ ਉਹਨਾਂ ਗੁਰਦੁਆਰਿਆਂ ਦੀ ਸੇਵਾ ਪਾਈ ਸੱਦਾ ਸਿੰਘ ਨੂੰ ਸੌਂਪ ਕੇ ਆਪ ਤੁਰੇ। ਕਾਫਲਾ ਵੱਧ ਆ ਗਿਆ,
आए तरन तारण साहब हरिमंदर साहब जी की आजादी तक ज्यौते रहने का प्राण करके जदों तरन तारण साहब तो बाबा दीप सिंह दरबार साहब वालू वधे ने सूए ने खबर दे के आख्या बाबा दीप सिंह दुश्मन 40,000 की कंध बना के गोलवार का मैदान मली बैठा है तू के म्यान विचों खंडा। बाबा दीप सिंह ने आख्या आओ मेरी कौम दे दूल्यो सरदारो आओ जिन्हों गुरताम प्यारा है जिन्हों जिंदगी प्यारी है पिछा मुड़े जिन्हों गुरु रामदास पातशाह का घर प्यारा अगां वधे आओ तकिए जरा लैके हथ विच दो तारा खंडा। बाबा दीप सिंह अपने नाल शहीदां दी जंग नूं नाल लैके गोलवार दे मैदान विच दुश्मन दे नाल लोहे दे नाल लोहा खिंच लैंदे ने। जदों दर बारी सुनी वार्ता जदों दर बारी दित्ती सूर में ने कलम टिका दित्ती सूर में ने कलम टिका बड़े अंगियारा वांग जती दे निर्दिल बड़े अंगियारा वांग जती दे निर्दिल बड़े अंगियारा वांग जती दे खंडा लिया थारा सेर दा उठा जयकारा नाल जोश दे उची छड़िया जयकारा नाल जोश दे उची छड़िया जयकारा नाल जोश दे चले दिते झट योधिया ने पा चले दिते झट योधिया ने पा मैदान विच लड़दियां गोलवाड़ी दे मैदान विच लड़दियां गोलवाड़ी दे मैदान विच लड़दियां शीश धड़ नालों हो गया जुदा शीश धड़ नालों हो गया जुदा ਠਾਕੇ ਖੱਬੇ ਹੱਥ ਤੇ ਲੱਥੇ ਸੀਸ ਨੂੰ ਉਠਾ ਕੇ ਖੱਬੇ ਹੱਥ ਤੇ ਲੱਥੇ ਸੀਸ ਨੂੰ ਉਠਾ ਕੇ ਖੱਬੇ ਹੱਥ ਤੇ ਦਿੱਤੇ ਜ਼ਾਲਮਾ ਹਾਂ ਦਿੱਤੇ ਜ਼ਾਲਮਾ ਦੇ ਸੱਥਰ ਵਿਸ਼ਾ ਦਿੱਤੇ ਜ਼ਾਲਮਾ ਦੇ ਸੱਥਰ ਵਿਸ਼ਾ ਖੰਡ ਦਰਬਾਰ ਸਾਹਿਬ ਪਹੁੰਚ ਕੇ ਸੀਸ ਦਿੱਤਾ ਪੇਟ ਗੁਰਾਂ ਨੂੰ ਚੜਾ ਸਿੰਘ ਸਾਹਿਬ ਨੇ ਕਹਿਰ ਦਾ ਜਦ ਜੰਗ ਮਚਾਇਆ
आकी खान जमाल ने ललकारा लाया अगों बाबे दीप सिंह इंज आप सुनाया एक दूजे ते दोहा ने जदवार चलाया शीस दोहा दे लथ के रब खेल रचाया बाबा जी नू मौत ने आ बोली मारी तुसी कहा आजाद करावनी गुरनगरी प्यारी।